रंगमंच और फिल्म शो विच आज सागरनाम राजमान ने राइटर एक्ट्रेस रंगकर्मी सफल दी। मेरी रंगमंच की शुरुआत 2010 से हुई थी जब मैं कॉलेज में बीए फर्स्ट ईयर की स्टूडेंट थी। जिस तरह देखेंगे बहुत सारे स्कूल्स में म्यूजिक का सब्जेक्ट है, डांस का सब्जेक्ट है, पर की कारण है कि उत्थे थिएटर सब्जेक्ट क्यों लगाया जाता पढ़ाया जाता? मेन मसला यही है कि थिएटर की एजुकेशन नहीं है, है ना, पढ़ाई नहीं है कि ओदे करके लोगों च अवेयरनेस नहीं है कि थिएटर है कि है। हुण भी बहुती गिनती च लोग इस तरह दे ने जिन्हां नूं पता ही नहीं कि थिएटर है कि है। कला जिहड़ा थिएटर आ जिहड़ा ओह नाम मात्र रह गया है। जिहड़े गर्ल्स ने जिन्हां दा रुझान थिएटर प्रति घट गया तां उहनां लई जिहड़े रोजगार दे साधन खुलणगे। जे तुसीं समाज की गल नहीं करनी है कि तां नाटक करना ही क्यों है। थिएटर सवाल उठाने वाला मंच मन्ने जाता है। थिएटर की सहायता नाल समाज में फैलिया कुरीतियां समाजिक बुराई नूं उजागर किया जाता है, लोगों अगे रखा जाता है। रंगमंच और फिल्म शो में आज साडे नाल विराजमान ने राइटर एक्ट्रेस रंगकर्मी सफल दी। सफल दी जी, तुहाडा वर्ल्ड एशिया टीवी के शो रंगमंच और फिल्म में बहुत बहुत स्वागत है। शुक्रिया जी। सफल दी जी, तुसीं दस्सोगे साडे दर्शकां नूं कि तुहाडी रंगमंच की शुरुआत कदों हुई? मेरी रंगमंच की शुरुआत 2010 से हुई थी जब मैं कॉलेज में बीए फर्स्ट ईयर की स्टूडेंट थी। यूथ फेस्टिवल में प्ले किया था पहला, काफ़ी भरमा हंगारा मिला ऑडियंस वालों, तो काफ़ी प्यार किया मेरे किरदार ने लोगों ने। मुझे याद है उस समय मैं बेस्ट एक्टर थी, तो बस फिर वो रुझान बढ़ता ही गया, चलता ही रहा, फिर खत्म ही नहीं हुआ है। हम स्कूल टाइम तो करते थे पर कोई प्लेटफॉर्म नहीं सी मिल रहा है, तो बेसिकली मैं कॉलेज तो ही मना कि 2010 च शुरुआत की थी। जो तुसी उस कॉलेज में यूथ फेस्टिवल पार्टिसिपेट किया तो उस समय अपने नाटक का प्ले का नाम दसो की सी? प्ले का नाम सीगा घर गुम है। उसके डायरेक्टर वगैरह? डायरेक्टर सीगे रजिंदर राजा, तो उन्होंने डायरेक्शन दी थी, शरणजीत शर्मा ने म्यूजिक दिता सी। रुझान ड्रामे करिए पता लगेगा। फिर इसे तरह थिएटर का सफर शुरू हो गया। तो यूथ फेस्टिवल तुसी कितने साल प्ले वगैरह कीते यूथ फेस्टिवल दे नाटक? यूथ फेस्टिवल च तां ग्रेजुएशन दे 3 साल च कीता नाटक, 2 साल बेस्ट एक्टर रहे हैं, 1 साल भी शायद आ जाना सी उत्ते, फिर कुछ होर शर्तां हो गईयां सी उन्हां दे जजमेंट दी, जिवें अगर प्ले दी पोजीशन आंदी आ तां उहदे चों एक्टर नहीं कढ़ना बेस्ट एक्टर, तां पॉली टाइम च 3 साल च दी ग्रेजुएशन च। कॉलेज टाइम तो ही बाहर भी शुरू हो गया सी तो ग्रुप्स ना काम, जिवें राजा सर तां जिवें गुरु सीगे ते उहनां नाल भी बाहर काम करना शुरू कर दित्ता सी।
ਵੀ ਲੁਧਿਆਣੇ ਤੋਂ ਇਲਾਵਾ ਜਿਵੇਂ ਤੁਸੀਂ ਦੱਸ ਰਹੇ ਹੋ ਵੀ ਓਪਨ ਗਰੁੱਪ ਵਿੱਚ ਤੁਸੀਂ ਪਾਰਟਿਸਪੇਟ ਕਰਨਾ ਸ਼ੁਰੂ ਕਰਤਾ ਲੁਧਿਆਣੇ ਤੋਂ ਬਾਹਰ ਵੀ ਤੁਸੀਂ ਉਹ ਪਲੇ ਕਰਨਾ ਸ਼ੁਰੂ ਕੀਤਾ ਸੀ ਹਾਂਜੀ ਲੁਧਿਆਣੇ ਤੋਂ ਬਾਹਰ ਵੀ ਕਰਦੇ ਸੀਗੇ ਹੋਰ ਅਲੱਗ ਅਲੱਗ ਸਿਟੀਜ਼ 'ਚ ਜਾ ਕੇ ਕਰਦੇ ਸੀਗੇ ਤੇ ਫਿਰ ਹੌਲੀ ਹੌਲੀ ਹੋਰ ਗਰੁੱਪਸ ਨਾਲ ਜਦੋਂ ਕੰਟੈਕਟ 'ਚ ਆਏ ਫਿਰ ਹੋਰ ਗਰੁੱਪਸ ਨਾਲ ਕਰਨ ਲੱਗੇ ਕੰਮ ਉਹਨਾਂ ਦੇ ਤੌਰ ਤਰੀਕਿਆਂ ਨਾਲ ਕਰਨ ਲੱਗ ਪਏ ਇਸੇ ਤਰ੍ਹਾਂ ਅਲੱਗ ਅਲੱਗ ਗਰੁੱਪਾਂ ਨਾਲ ਕੰਮ ਕਰਦੇ ਨੇ ਜਿਵੇਂ ਦੇਖਿਆ ਗਿਆ ਨਾਟਕਾਂ 'ਚ ਬਹੁਤ ਸਾਰੇ ਸਮੱਸਿਆਵਾਂ ਆਉਂਦੀਆਂ ਨੇ ਪਹਿਲੀ ਸਮੱਸਿਆ ਇਹ ਘਰ ਨੂੰ ਆਉਂਦੀ ਹੈ ਵੀ ਪੇਰੈਂਟਸ ਘਰ ਦੇ ਰੋਕਦੇ ਨੇ ਵੀ ਨਾਟਕ ਨਹੀਂ ਕਰਨੀ ਤੇ ਤੁਹਾਨੂੰ ਕੀ ਆਈ ਸਮੱਸਿਆ ਪੇਸ਼ ਆਈ ਨਹੀਂ ਮੈਨੂੰ ਨਹੀਂ ਆਈ ਆਉਂਦੀ ਹੈ ਸਮੱਸਿਆ ਕੁੜੀਆਂ ਨੂੰ ਜ਼ਿਆਦਾ ਆਉਂਦੀ ਹੈ ਤੇ ਉਹਦੇ ਕਰਕੇ ਜਿਹੜੀਆਂ ਕੁੜੀਆਂ ਨੇ ਇਸ ਖੇਤਰ 'ਚ ਅੱਗੇ ਨਹੀਂ ਆਉਂਦੀਆਂ ਹੈਗੀਆਂ ਜਾਂ ਵੱਧਦੀਆਂ ਨਹੀਂ ਹੈਗੀਆਂ ਜਾਂ ਕੰਟੀਨਿਊ ਨਹੀਂ ਕਰ ਪਾਉਂਦੀਆਂ ਹੈਗੀਆਂ ਤੇ ਘਰਦਿਆਂ ਦੀ ਸਮੱਸਿਆ ਘਰ ਤੋਂ ਸ਼ੁਰੂ ਹੋ ਕੇ ਸਮਾਜ ਤੱਕ ਚਲੀ ਜਾਂਦੀ ਹੈ ਕਿਉਂਕਿ ਥੀਏਟਰ ਬਾਰੇ ਅਵੇਅਰਨੈਸ ਨਹੀਂ ਹੈ ਹਜੇ ਵੀ ਉਨੀ ਅਵੇਅਰਨੈਸ ਨਹੀਂ ਹੈ 2010 'ਚ ਤਾਂ ਬਿਲਕੁਲ ਵੀ ਨਹੀਂ ਸੀ ਹੈਗੀ ਉਸ ਸਮੇਂ ਤਾਂ ਇਹ ਮੰਨਦੇ ਹੁੰਦੇ ਸੀਗੇ ਵੀ ਥੀਏਟਰ ਕਰਨਾ ਇਕੁਅਲ ਜਿਵੇਂ ਤੁਸੀਂ ਆਰਕੈਸਟਰਾ ਨਾਲ ਜਾਂਦੇ ਉਹਨਾਂ ਨੂੰ ਆਏ ਲੱਗਦਾ ਹੁੰਦਾ ਸੀ ਤੁਸੀਂ ਕਿਤੇ ਉਸ ਗਰੁੱਪਸ ਨਾਲ ਜਾ ਕੇ ਉੱਥੇ ਜੋ ਵੀ ਆਪਦਾ ਨਾਚ ਗਾਣਾ ਸੰਗੀਤ ਕਰਦੇ ਆ ਤੇ ਉਹਨਾਂ ਨੂੰ ਆਏ ਨਹੀਂ ਸੀ ਪਤਾ ਹੁੰਦਾ ਵੀ ਥੀਏਟਰ ਇੱਕ ਅਲੱਗ ਵਿਧਾ ਹੈ ਵੀ ਜਿਹਦੇ ਤੁਸੀਂ ਨਾਟਕ ਕਰ ਸਕਦੇ ਹੋ ਮਾਇਮ ਕਰ ਸਕਦੇ ਹੋ ਮਿਮਿਕਰੀ ਕਰ ਸਕਦੇ ਹੋ ਉਹਨਾਂ ਨੂੰ ਕੋਈ ਅਵੇਅਰਨੈਸ ਨਹੀਂ ਸੀ ਤਾਂ ਰਿਸ਼ਤੇਦਾਰਾਂ ਨੇ ਵਿਰੋਧ ਕੀਤਾ ਸੀਗਾ ਉਹ ਬਹੁਤ ਜ਼ਿਆਦਾ ਭੰਡੀ ਪ੍ਰਚਾਰ ਕਰਦੇ ਰਹੇ ਨੇ ਪਿੱਛੇ ਜੇ ਕੰਮ ਕਰਨ ਨੂੰ ਵੀ ਰੋਕਦੇ ਰਹੇ ਨੇ ਸਪਨ ਜੀ ਜਿਸ ਤਰ੍ਹਾਂ ਦੇਖਿਆ ਜਾਂਦਾ ਹੈ ਕਈ ਆਰਟਿਸਟ ਹੁੰਦੇ ਨੇ ਥੀਏਟਰ ਦੇ ਜਿਨ੍ਹਾਂ ਨੇ ਐਮਏ ਥੀਏਟਰ ਦੀ ਕੀਤੀ ਹੁੰਦੀ ਹੈ ਡਿਪਲੋਮਾ ਕੀਤਾ ਹੁੰਦਾ ਹੈ ਕੋਈ ਐਨਐਸਟੀ ਤੋਂ ਪਾਸ ਹੁੰਦਾ ਹੈ ਕਿ ਤੁਸੀਂ ਵੀ ਇਸ ਤਰ੍ਹਾਂ ਦੀ ਕੋਈ ਡਿਗਰੀ ਮਹਾਰਤ ਹਾਸਲ ਕੀਤੀ ਨਹੀਂ ਥੀਏਟਰ ਦੀ ਕੋਈ ਪੜ੍ਹਾਈ ਤਾਂ ਨਹੀਂ ਕਰੀ ਹੈਗੀ ਪਾਰਟਿਕੂਲਰ ਵੀ ਕੋਈ ਡਿਗਰੀ ਤਾਂ ਨਹੀਂ ਹੈਗੀ ਪਰ ਇਹ ਨਹੀਂ ਕਹਿ ਸਕਦੇ ਕਿ ਪੜ੍ਹਾਈ ਨਹੀਂ ਕਰੀ ਹੈਗੀ ਉਹ ਅਸੀਂ ਪੜ੍ਹਦੇ ਰਹੇ ਹਾਂ ਆਪਦੇ ਲੈਵਲ ਤੇ ਨੈਟ ਤੋਂ ਜਿੰਨਾ ਕੁ ਜੋ ਨੋਟਸ ਵਗੈਰਾ ਮਿਲਦੇ ਰਹੇ ਆ ਉਹਨਾਂ ਕਰਦੇ ਰਹੇ ਹਾਂ ਪੜ੍ਹਾਈ ਤਾਂ ਗ੍ਰੈਜੂਏਸ਼ਨ ਹੀ ਕੀਤੀ ਆ ਉਹਨਾਂ ਵਿੱਚ ਉਹਨਾਂ 'ਚ ਸਾਹਿਤ ਪੜ੍ਹਨ 'ਚ ਦਿਲਚਸਪੀ ਸੀਗੀ ਜਾਂ ਉਹਨਾਂ 'ਚ ਕਿਤਾਬਾਂ ਪੜ੍ਹਨ ਦਾ ਹਰ ਵਿਸ਼ੇ ਬਾਰੇ ਪੜ੍ਹਨਾ ਸੀਗਾ ਤੇ ਐਨਐਸਟੀ ਦੇ ਹਾਂਜੀ ਮੈਂ ਕਈ ਜਿਹੜੇ ਡਾਇਰੈਕਟਰ ਸੀ ਉਹਨਾਂ ਨਾਲ ਕੰਮ ਕੀਤਾ ਉਹਨਾਂ ਦੀ ਵਰਕਸ਼ਾਪਸ ਅਟੈਂਡ ਕੀਤੀਆਂ ਨੇਗੀਆਂ ਇਵਨ ਕਿ ਐਫਟੀਆਈ ਦੇ ਜਿਹੜੇ ਕੁਝ ਐਕਟਰਸ ਨੇਗੇ ਮੈਂ ਉਹਨਾਂ ਨੂੰ ਡਾਇਰੈਕਟ ਕਰ ਚੁੱਕੀ ਹਾਂ ਐਜ਼ ਅ ਰੇਡੀ ਉਹ ਵੀ ਚੰਗਾ ਇੱਕ ਤਜਰਬਾ ਸੀ ਉਹਨਾਂ ਤੋਂ ਸਿੱਖਣ ਨੂੰ ਕਾਫੀ ਕੁਝ ਮਿਲਿਆ ਪਰ ਉੰਜ ਐਮਏ ਵਗੈਰਾ ਤੇ ਕੁਝ ਥੀਏਟਰ ਦੀ ਨਹੀਂ ਮਤਲਬ ਤੁਸੀਂ ਪ੍ਰੈਕਟੀਕਲੀ ਸਭ ਕੁਝ ਕਰ ਚੁੱਕੇ ਹੋ ਥੀਏਟਰ ਦਾ ਬਟ ਡਿਗਰੀ ਨਹੀਂ ਬਾਕੀ ਦੀ ਹਾਂਜੀ ਕਹਿ ਸਕਦੇ ਹੋ ਤਪਨਦੀਪ ਜੀ ਜਿਸ ਤਰ੍ਹਾਂ ਤੁਸੀਂ ਦੱਸਿਆ ਤੁਸੀਂ ਐਫਟੀਆਈ ਐਨਐਸਟੀ ਤੇ ਹੋਰ ਵੀ ਥੀਏਟਰ ਗਰੁੱਪਸ ਦੀਆਂ ਵਰਕਸ਼ਾਪ ਲਗਾ ਚੁੱਕੇ ਹੋ ਉਹਨਾਂ ਨਾਲ ਕੰਮ ਕਰ ਚੁੱਕੇ ਹੋ ਉਹ ਵੀ ਇੱਕ ਕਿਸਮ ਦੀ ਥੀਏਟਰ ਡਿਗਰੀ ਹੀ ਮੰਨੀ ਜਾ ਸਕਦੀ ਹੈ ਕਿਹੜੀ ਜਾ ਸਕਦੀ ਤੁਸੀਂ ਸਭ ਦੱਸੋਗੇ ਕਿ ਤੁਸੀਂ ਅੱਜ ਤੱਕ ਕਿੰਨੇ ਨਾਟਕਾਂ 'ਚ ਐਜ਼ ਐਨ ਐਕਟਰ ਸਫਰ ਕਰ ਚੁੱਕੇ ਹੋ ਮੈਂ ਜੇ ਨੁੱਕੜ ਨਾਟਕਾਂ ਸਮੇਤ ਗੱਲ ਕਰਾਂ ਤਾਂ ਮੈਨੂੰ ਲੱਗਦਾ 50 ਤੋਂ 60 ਜੇ ਉਹ ਜੋ ਵੱਡੇ ਨਾਟਕ ਤਾਂ ਮੈਨੂੰ ਲੱਗਦਾ 40 ਦੇ ਲਗਭਗ ਉਹਨਾਂ ਵਿੱਚੋਂ ਕੁਝ ਮੇਨ ਨਾਟਕ ਦਾ ਨਾਮ ਦੱਸੋਗੇ ਜੋ ਤੁਹਾਨੂੰ ਅੱਜ ਤੱਕ ਯਾਦ ਨੇ ਜਿਹਨਾਂ 'ਚ ਤੁਸੀਂ ਐਜ਼ ਐਨ ਐਕਟਰ ਕੰਮ ਕੀਤਾ ਤੇ ਤੁਹਾਨੂੰ ਬਹੁਤ ਹੀ ਉਹ ਕੈਰੇਕਟਰ ਅੱਛਾ ਲੱਗਿਆ ਨਾਟਕ ਤਾਂ ਸਾਰੇ ਯਾਦ ਨੇ ਤੇ ਸਾਰੇ ਜਿਹੜੇ ਨਾਟਕਾਂ 'ਚ ਕਿਰਦਾਰ ਕੀਤੇ ਨੇ ਉਹ ਵੀ ਚੰਗੀ ਤਰ੍ਹਾਂ ਯਾਦ ਨੇਗੇ ਸਾਰੇ ਹੀ ਚੰਗੇ ਲੱਗੇ ਸੀ ਪਰ ਕੁਝ ਨਾਟਕ ਜਿਵੇਂ ਘਰ ਗੁੰਮ ਸੀਗਾ ਪਹਿਲਾ ਨਾਟਕ ਸੀਗਾ ਤੇ ਅਲੀ ਕੀ ਚਿੱਠੀ ਆਪਰੇਸ਼ਨ ਕਲਾਊਡ ਬਸਟ ਉਹਨੇ ਪਿੱਛੇ ਜਿਹੇ ਮੈਂ ਇੱਕ ਸੋਲੋ ਨਾਟਕ ਖੇਡਿਆ ਸੋਲੋ ਮੇਰੀ ਪਹਿਲੀ ਪੇਸ਼ਕਾਰੀ ਸੀਗੀ ਉਹ ਫਿਰਦੌਸ ਰੰਗਮੰਚ ਨਾਲ ਰਜਿੰਦਰ ਬੁਲਟ ਦੀ ਡਾਇਰੈਕਸ਼ਨ ਤੇ ਲਿਖਤ ਵੀ ਉਹਨਾਂ ਦੀ ਸੀਗੀ ਉਹ ਸੀਗਾ ਉਸ ਗਲੀ ਦੇ ਮੋੜ ਤੇ ਤੇ ਤਮਾਸ਼ਾ ਫਿਰ ਸੇ ਆਪਣੇ ਆਪਣੇ ਦਾਓ ਗਗਨ ਦਾ ਮਾਮਾ ਵਾਜਿਓ ਤੇ ਹੋਰ ਕਈ ਸਾਰੇ ਨਾਟਕ ਇਸ ਤਰ੍ਹਾਂ ਖੇਡੇ ਨੇ ਇਹ ਤੁਸੀਂ ਦੱਸੋਗੇ ਤੁਸੀਂ ਜਿੰਨੇ ਵੀ ਪਲੇ ਪ੍ਰੋਡਕਸ਼ਨ ਕੀਤੀਆਂ ਨਾਟਕ ਕੀਤੇ ਤਾਂ ਕੁਝ ਪ੍ਰੋਡਕਸ਼ਨ ਹਾਊਸ ਜਾਂ ਫਿਰ ਥੀਏਟਰ ਗਰੁੱਪਸ ਦੇ ਨਾਮ ਦੱਸ ਸਕਦੇ ਹੋ ਹਾਂਜੀ ਮੈਂ ਜਿਹੜਾ ਦੀ ਡਾਇਰੈਕਸ਼ਨ 'ਚ ਸਿੱਖਿਆ ਜਿਹੜੇ ਰਾਜਾ ਸਰ ਨੇ ਤੇ ਉਹਨਾਂ ਦੀ ਸੱਤਿਆ ਗਰੁੱਪ ਆਫ ਥੀਏਟਰ ਫਿਰ ਸੱਸਾ ਰੰਨਾ ਸੇਵਕ ਦਾ ਜਿਹੜਾ ਲੁਧਿਆਣਾ ਕਲਾ ਮੰਚ ਉਹਨਾਂ ਨਾਲ ਫਿਰ ਬਿਹਾਰੀ ਥੀਏਟਰ ਗਰੁੱਪ ਸਿਕੰਦਰ ਜੀ ਤੇ ਸਰਦਾਸ ਰੰਗ ਮੰਚ ਫਰੀਦਕੋਟ ਰਜਿੰਦਰ ਬੁਲਟ ਤੇ ਆਪਣਾ ਸੀਗਾ ਜੈ ਹੋ ਰੰਗ ਮੰਚ ਕੀਤਾ ਸੀਗਾ ਮੈਂ ਉਹਨਾਂ ਨਾਲ ਸੁਖਦੇਵ ਲੱਦਣ ਜੀ ਹੋਰਾਂ ਨਾਲ ਤੇ ਇੱਕ ਬਾਬਾ ਜੀ ਨਾਲ ਜਗਦੀਸ਼ ਹੋਰਾਂ ਨਾਲ ਇਪਟਾ ਖੰਨਾ ਤੋਂ ਉਹਨਾਂ ਨਾਲ ਕੰਮ ਕੀਤਾ ਇਸ ਤਰ੍ਹਾਂ ਕਾਫੀ ਸਾਰੇ ਲੁਧਿਆਣਾ ਦੇ ਤੋਂ ਤਕਰੀਬਨ ਸਾਰੇ ਥੀਏਟਰ ਗਰੁੱਪਸ ਨਾਲ ਕੰਮ ਕੀਤਾ ਤੇ ਇਸ ਤੋਂ ਇਲਾਵਾ ਜਿਹੜੇ ਬਾਹਰ ਦੇ ਥੀਏਟਰ ਗਰੁੱਪਸ ਨੇਗੇ ਉਹਨਾਂ ਨਾਲ ਵੀ ਕੰਮ ਕੰਟੀਨਿਊ ਚੱਲ ਰਿਹਾ ਹੁਣ ਤੱਕ ਵੀ ਚੱਲ ਰਿਹਾ ਜਿਸ ਤਰ੍ਹਾਂ ਤੁਸੀਂ ਦੱਸਿਆ ਤੁਸੀਂ ਇਹ ਥੀਏਟਰ ਗਰੁੱਪ ਨਾਲ ਐਜ਼ ਐਨ ਐਕਟਰਸ ਕੰਮ ਕਰ ਚੁੱਕੇ ਹੋ ਕਿ ਐਜ਼ ਐਨ ਡਾਇਰੈਕਟਰ ਵੀ ਕੋਈ ਪਲੇ ਡਾਇਰੈਕਟ ਕੀਤਾ ਹਾਂਜੀ ਐਜ਼ ਐਨ ਡਾਇਰੈਕਟਰ ਮੈਂ ਯੂਥ ਫੈਸਟੀਵਲ 'ਚ ਕੀਤੇ ਨੇਗੇ ਉਹ ਕਾਫੀ ਮੈਨੂੰ ਲੱਗਦਾ 10 ਦੇ ਕਰੀਬ ਹੋਣਗੇ ਨਾਟਕ ਤੇ ਇਸ ਤੋਂ ਇਲਾਵਾ ਮੈਂ ਸੱਸਾ ਰੰਨਾ ਜਿਹੜਾ ਉਹਨਾਂ ਦਾ ਗਰੁੱਪ ਸੀਗਾ ਲੁਧਿਆਣਾ ਕਲਾ ਮੰਚ
ਉਹਨਾਂ ਦੀ ਡਾਇਰੈਕਸ਼ਨ ਕੀਤੀ ਸੀ ਇੱਕ ਵੱਡੇ ਪਲੇ ਲਈ ਉਹਨਾਂ ਨੇ ਕਰਤਾਰ ਸਿੰਘ ਸਰਾਭਾ ਦੇ ਬੇਸਡ ਸੀਗਾ ਤੇ ਇਸ ਤੋਂ ਇਲਾਵਾ ਨੁੱਕੜ ਨਾਟਕ ਮਾਈਂਡਸ ਵਗੈਰਾ ਇਹਨਾਂ ਦੀ ਕੀਤੀ ਹੈ ਡਾਇਰੈਕਸ਼ਨ ਸਪਨਦੀਪ ਜੀ ਕੀ ਤੁਸੀਂ ਦੱਸੋਗੇ ਇੱਕ ਨਾਟਕ ਪ੍ਰੋਡਕਸ਼ਨ ਸ਼ੁਰੂ ਕਰਨ ਵਿੱਚ ਕੀ ਕੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਪਰੇਸ਼ਾਨੀਆਂ ਤਾਂ ਸਪੇਸ ਦੀ ਪਰੇਸ਼ਾਨੀ ਆਉਂਦੀ ਹੈ ਕਿੱਥੇ ਰਿਹਰਸਲਸ ਕੀਤੀਆਂ ਜਾਣ ਅਗਰ ਮਹੀਨਾ ਡੇਢ ਮਹੀਨਾ ਰਿਹਰਸਲ ਕਰਨੀ ਆ ਤੇ ਫਿਰ ਜੇ ਸਪੇਸ ਦੀ ਅਰੇਂਜਮੈਂਟ ਹੁੰਦੀ ਹੈ ਤਾਂ ਕਲਾਕਾਰਾਂ ਦੀ ਸਮੱਸਿਆ ਆ ਜਾਂਦੀ ਹੈ ਜਾਂ ਤਾਂ ਵਰਕਿੰਗ ਹੁੰਦੇ ਨੇ ਕਿਉਂਕਿ ਥੀਏਟਰ 'ਚ ਤਾਂ ਉਹਨਾਂ ਪੈਸਾ ਮਿਲਦਾ ਨਹੀਂ ਹੈਗਾ ਤੇ ਉਹਨਾਂ ਨੇ ਜੌਬਸ ਤੇ ਜਾਣਾ ਹੁੰਦਾ ਆਪਣੀਆਂ ਡਿਊਟੀਆਂ ਕਰਨੀਆਂ ਹੁੰਦੀਆਂ ਨੇ ਤੇ ਉਹਨਾਂ ਦੇ ਟਾਈਮਿੰਗ ਸੈੱਟ ਨਹੀਂ ਬੈਠਦੇ ਹੈਗੇ ਤੇ ਇਸ ਤੋਂ ਇਲਾਵਾ ਫੰਡਿੰਗ ਦੀ ਸਮੱਸਿਆ ਹੈ ਜਿਹਦੇ ਕਰਕੇ ਆਰਟਿਸਟ ਜੁੜ ਨਹੀਂ ਪਾਉਂਦੇ ਹੈਗੇ ਕਿਉਂਕਿ ਉਹਨਾਂ ਨੂੰ ਪੇ ਨਹੀਂ ਹੋ ਰਿਹਾ ਉਸ ਤਰ੍ਹਾਂ ਦਾ ਉਹ ਪੱਲਿਓਂ ਲਾ ਕੇ ਨਾਟਕ ਕਰ ਰਹੇ ਨੇ ਇਹ ਮੈਨੂੰ ਲੱਗਦਾ ਤਿੰਨ ਜਿਹੜੀਆਂ ਮੇਜਰ ਸਮੱਸਿਆਵਾਂ ਨੇਗੀਆਂ ਸਪੇਸ ਫੰਡਿੰਗ ਤੇ ਕਲਾਕਾਰਾਂ ਦੀ ਸਪਨਦੀਪ ਜੀ ਜੇ ਫੰਡਿੰਗ ਦੀ ਗੱਲ ਕਰੀਏ ਤਾਂ ਸਰਕਾਰਾਂ ਹੋਰ ਫੀਲਡ ਵਿੱਚ ਬਹੁਤ ਸਾਰਾ ਪੈਸਾ ਦਿੰਦੀਆਂ ਨੇ ਜਿਵੇਂ ਸਪੋਰਟਸ ਵਾਲਿਆਂ ਨੂੰ ਜਾਂ ਹੋਰ ਕਿਸੇ ਫੀਲਡ ਵਿੱਚ ਬਟ ਪਰਫਾਰਮਿੰਗ ਆਰਟ ਦੀ ਗੱਲ ਆਉਂਦੀ ਹੈ ਤਾਂ ਬਹੁਤ ਸਾਰੇ ਆਰਟਿਸਟ ਹੁੰਦੇ ਜਿਨ੍ਹਾਂ ਨੂੰ ਕੁਝ ਮਾਲੀ ਸਹਾਇਤਾ ਨਹੀਂ ਮਿਲਦੀ ਤੇ ਇਸ ਬਾਰੇ ਤੁਹਾਡਾ ਕੀ ਵਿਚਾਰ ਹੈ ਕਿ ਇਸ ਤਰ੍ਹਾਂ ਹੋਣਾ ਚਾਹੀਦਾ ਹੈ ਜਾਂ ਉਹਨਾਂ ਨੂੰ ਫੰਡਿੰਗ ਮਿਲਣੀ ਚਾਹੀਦੀ ਹੈ ਜਾਂ ਨਹੀਂ ਮਿਲਣੀ ਚਾਹੀਦੀ ਦੇਖੋ ਮੈਨੂੰ ਲੱਗਦਾ ਕਿ ਜਿਹੜੇ ਸਮੇਂ ਦੀਆਂ ਸਰਕਾਰਾਂ ਨੇਗੀਆਂ ਉਹਨਾਂ ਨੂੰ ਸੱਚ ਕਦੇ ਰਾਸ ਨਹੀਂ ਆਉਣਾ ਹੈਗਾ ਜਿਵੇਂ ਤੁਸੀਂ ਪਹਿਲਾਂ ਕਹਿ ਕੇ ਹਟੇ ਹੋ ਕਿ ਜਿਹੜਾ ਥੀਏਟਰ ਆ ਉਹ ਸਮਾਜ ਨੂੰ ਸੇਧ ਦੇਣ ਵਾਲਾ ਲੋਕਾਂ ਦੀ ਗੱਲ ਕਰਨ ਵਾਲਾ ਜਿਵੇਂ ਗੁਰਸ਼ਰਨ ਭਾਜੀ ਮੰਨਾ ਸਿੰਘ ਹੋਰੇ ਕਹਿੰਦੇ ਹੁੰਦੇ ਸੀਗੇ ਵੀ ਜੇ ਤੁਸੀਂ ਸਮਾਜ ਦੀ ਗੱਲ ਨਹੀਂ ਕਰਨੀ ਹੈਗੀ ਤਾਂ ਨਾਟਕ ਕਰਨਾ ਹੀ ਕਿਉਂ ਹੈ ਤੇ ਉਹ ਜਿਹੜੀ ਕਲਾਕਾਰ ਦੀ ਆਵਾਜ਼ ਆ ਉਹ ਮੁੱਢ ਤੋਂ ਲੈ ਕੇ ਹੁਣ ਤੱਕ ਦਬਾਈ ਜਾ ਰਹੀ ਹੈ ਕਿਉਂਕਿ ਉਹ ਫਿਰ ਜਦੋਂ ਬੋਲਦਾ ਤਾਂ ਫਿਰ ਉਹ ਸਰਕਾਰਾਂ ਦੇ ਖਿਲਾਫ ਵੀ ਬੋਲੂਗਾ ਫਿਰ ਉਹ ਸਿਸਟਮ ਦੇ ਖਿਲਾਫ ਵੀ ਬੋਲੂਗਾ ਫਿਰ ਉਹ ਸਿਸਟਮ 'ਚ ਹੋਰੀ ਧੱਕਾਸ਼ਾਹੀ ਦੇ ਖਿਲਾਫ ਵੀ ਬੋਲੂਗਾ ਤੇ ਫਿਰ ਜੇ ਉਹਨੂੰ ਹੀ ਪ੍ਰਮੋਟ ਕਰਨਗੇ ਤੁਸੀਂ ਸਮਝ ਲਓ ਨਾ ਜੇ ਉਸੇ ਨੂੰ ਪ੍ਰਮੋਟ ਕਰੀ ਜਾਣਗੇ ਤਾਂ ਉਹ ਕਿਸੇ ਨੇ ਉਹਨਾਂ ਨੂੰ ਆਏ ਲੱਗਦਾ ਕਿਤੇ ਨਾ ਕਿਤੇ ਅਸੀਂ ਆਪਦਾ ਜਿਹੜਾ ਇੱਕ ਰਸਤਾ ਉਹ ਅਲੱਗ ਬਣਾਇਆ ਰਸਤਾ ਤੇ ਉਹ ਇਸ ਕਰਕੇ ਸਪੋਰਟ ਨਹੀਂ ਕਰ ਰਹੇ ਮੇਰੇ ਖਿਆਲ ਨਾਲ ਤਾਂ ਇੰਜ ਹੋ ਸਕਦਾ ਹੋਣਾ ਤੇ ਚਾਹੀਦਾ ਹੀ ਹੈ ਕਿਉਂਕਿ ਪਿਛਲੇ ਦਿਨੀ ਵੀ ਜਿਵੇਂ ਲੋਕਡਾਊਨ 'ਚ ਸਾਰੇ ਕੰਮ ਕਾਰ ਬੰਦ ਸੀਗੇ ਹੁਣ ਕਲਾਕਾਰ ਦੀ ਕੋਈ ਇਨਵੈਸਟਮੈਂਟ ਨਹੀਂ ਸੀਗੀ ਹਰ ਫੀਲਡ ਦੇ ਜਿਹੜੇ ਬੰਦੇ ਸੀਗੇ ਉਹਨਾਂ ਨੇ ਇਨਵੈਸਟਮੈਂਟ ਕੁਝ ਨਾ ਕੁਝ ਕਰ ਰੱਖੀ ਸੀ ਚਾਹੇ ਥੋੜੀ ਕਰ ਰੱਖੀ ਸੀ ਚਾਹੇ ਜ਼ਿਆਦਾ ਕਰ ਰੱਖੀ ਸੀ ਪਰ ਕਲਾਕਾਰ ਦੀ ਕੋਈ ਇਨਵੈਸਟਮੈਂਟ ਨਹੀਂ ਸੀਗੀ ਕਿਉਂਕਿ ਉਹਨੇ ਤਾਂ ਪੱਲਿਓਂ ਲਾ ਕੇ ਥੀਏਟਰ ਕਰਨਾ ਉਹਨੇ ਤਾਂ ਪੱਲਿਓਂ ਲਾ ਕੇ ਨਾਟਕ ਕਰਨੇ ਉਹਦੇ ਕੋਲ ਇਨਵੈਸਟਮੈਂਟ ਹੋਣੀ ਕਿੱਥੇ ਆ ਉਹਦੇ ਫਿਰ ਨਤੀਜੇ ਸਾਹਮਣੇ ਆਏ ਨੇਗੇ ਕਿ ਉਹ ਖੁਦਕੁਸ਼ੀਆਂ ਦੇ ਰਾਹ ਪੈ ਗਏ ਜਾਂ ਇੱਥੋਂ ਤੱਕ ਜਿਹੜੇ ਟੀਵੀ ਆਰਟਿਸਟ ਸੀਗੇ ਜਿਵੇਂ ਛੋਟੇ ਟੀਵੀ ਆਰਟਿਸਟ ਨੇਗੇ ਤੇ ਉਹ ਵੀ ਸੁਸਾਈਡ ਕਰਨ ਤੇ ਉਤਾਰੂ ਹੋਗੇ ਤੇ ਉਹਨਾਂ ਨੂੰ ਸਮਝ ਨਹੀਂ ਆਇਆ ਹੈਗਾ ਜਾਂ ਉਹਨਾਂ ਤੇ ਇਸ ਤਰ੍ਹਾਂ ਦਾ ਪ੍ਰੈਸ਼ਰਾਈਜ਼ ਚੀਜ਼ਾਂ ਦਾ ਹੋ ਗਿਆ ਜਾਂ ਉਹਦੇ 'ਚ ਇਹ ਜ਼ਰੂਰੀ ਨਹੀਂ ਹੈ ਕਿ ਸਿਰਫ ਇਹੀ ਗੱਲ ਵੀ ਇੱਕ ਚਕਾ ਚੌਂ ਸੀਗੀ ਉਹ ਜ਼ਿੰਦਗੀ ਤੋਂ ਇੱਕਦਮ ਉਹ ਬਿਲਕੁਲ ਹੀ ਡਾਊਨ ਆ ਗਏ ਇਸ ਤਰ੍ਹਾਂ ਨਹੀਂ ਸੀਗੇ ਕਿਉਂਕਿ ਉਹਨਾਂ ਨੂੰ ਆਰਥਿਕ ਸਮੱਸਿਆਵਾਂ ਝੇਲਣੀਆਂ ਪੈ ਰਹੀਆਂ ਸੀਗੀਆਂ ਤੇ ਮੈਨੂੰ ਲੱਗਦਾ ਤਾਂ ਨਹੀਂ ਹੈਗਾ ਵੀ ਸਰਕਾਰਾਂ ਤੋਂ ਕੋਈ ਉਮੀਦ ਰੱਖੀ ਜਾ ਸਕਦੀ ਹੈ ਕਿ ਉਹ ਇਸ ਸੰਬੰਧ 'ਚ ਕਲਾਕਾਰਾਂ ਲਈ ਅੱਗੇ ਆਏਗੀ ਜਾਂ ਕੋਈ ਸਪੋਰਟ ਕਰੇਗੀ ਪਰ ਹੋਣਾ ਤਾਂ ਚਾਹੀਦਾ ਬਟ ਇਹ ਤਾਂ ਬਿਲਕੁਲ ਜ਼ਰੂਰੀ ਹੈ ਕਿ ਹਰੇਕ ਫੀਲਡ ਦੇ ਹਰੇਕ ਆਰਟਿਸਟ ਦੀ ਸਰਕਾਰ ਵੱਲੋਂ ਮਾਲੀ ਸਹਾਇਤਾ ਕੀਤੀ ਜਾਣੀ ਚਾਹੀਦੀ ਹੈ ਜ਼ਰੂਰੀ ਤੇ ਹੈ ਹੀ ਪਰ ਇਹ ਹੁੰਦਾ ਨਹੀਂ ਨਾ ਜ਼ਰੂਰੀ ਤੇ ਹੈ ਹੀ ਹੈ ਪਰ ਹੁਣ ਪਿੱਛੇ ਜੇ ਇਹਨਾਂ ਨੇ ਅਕੈਡਮੀ ਵਗੈਰਾ ਸਾਹਿਤ ਅਕੈਡਮੀ ਵਗੈਰਾ ਬਣਾਈ ਹੈ ਉਹਨਾਂ ਨੇ ਇੱਕ ਉਪਰਾਲਾ ਕੀਤਾ ਉਹ ਕਾਫੀ ਹੱਦ ਤੱਕ ਠੀਕ ਹੈ ਉਹਨਾਂ 'ਚ ਕੇਵਲ ਧਾਲੀਵਾਲ ਡਾਕਟਰ ਸਾਹਿਬ ਸਿੰਘ ਹੋਰੇ ਉਹਨਾਂ ਨੇ ਜਿਹੜੇ ਕਲਾਕਾਰਾਂ ਨੂੰ 5-5 ਲੱਖ ਦਾ ਕੁਝ ਸਮਥਿੰਗ ਇੰਸ਼ੋਰੈਂਸ ਵਗੈਰਾ ਦਾ ਕਿਹਾ ਕਿ ਤੁਸੀਂ ਆਪਦੇ ਜਿਹੜਾ ਥੀਏਟਰ ਗਰੁੱਪ ਦੇ ਜਿਹੜੇ ਜਿੰਨੇ ਆਰਟਿਸਟ ਨੇ ਉਹਨਾਂ ਦੀ ਡਿਟੇਲ ਵਗੈਰਾ ਸਾਨੂੰ ਭੇਜੋ ਤੇ ਅਸੀਂ ਉਹਨਾਂ ਦਾ ਕੋਈ ਨਾ ਕੋਈ ਇੰਸ਼ੋਰੈਂਸ ਦਾ ਹੱਲ ਕਰਾਂਗੇ ਕਿ ਕੱਲ੍ਹ ਨੂੰ ਕੋਈ ਬਿਮਾਰੀ ਐਕਸੀਡੈਂਟਲ ਕੁਛ ਇਸ ਤਰ੍ਹਾਂ ਦਾ ਹੈ ਤਾਂ ਇਸ ਤਰ੍ਹਾਂ ਦੀਆਂ ਹੋਰ ਵੀ ਚੀਜ਼ਾਂ ਨੇਗੀਆਂ ਆਉਣੀਆਂ ਚਾਹੀਦੀਆਂ ਨੇ ਸਾਹਮਣੇ ਤਾਂ ਕਿ ਕਲਾ ਤੇ ਜਿਹੜੇ ਕਲਾਕਾਰ ਨੇਗੇ ਉਹ ਸਿਕਿਓਰ ਹੋ ਸਕਣ ਜ਼ਿਆਦਾ ਤੋਂ ਜ਼ਿਆਦਾ ਲੋਕ ਆ ਜਿਹੜੇ ਉਹ ਕਲਾ ਨਾਲ ਜੁੜ ਸਕਣ ਇਹ ਵੀ ਇੱਕ ਵੱਡਾ ਕਾਰਨ ਆ ਉਹਨਾਂ ਨੂੰ ਸਿਕਿਉਰਿਟੀ ਨਹੀਂ ਮਿਲਦੀ ਹੈਗੀ ਤਾਂ ਲੋਕ ਕਲਾਕਾਰਾਂ ਨਾਲ ਜੁੜ ਨਹੀਂ ਰਹੇ ਲੋਕ ਕਲਾ ਨਾਲ ਨਹੀਂ ਜੁੜ ਰਹੇ ਉਹਨਾਂ ਨੂੰ ਉਹ ਬਾਕੀ ਸਾਰੇ ਫੀਲਡ 'ਚ ਜਾ ਰਹੇ ਆ ਪਰ ਕਲਾ ਦੇ ਖੇਤਰ 'ਚ ਅੱਗੇ ਨਹੀਂ ਆ ਰਹੇ ਹੈਗੇ ਤਾਂ ਇਹ ਵੀ ਇੱਕ ਵੱਡਾ ਕਾਰਨ ਆ ਸਪਨਦੀਪ ਜੀ ਜਿਵੇਂ ਕਿ ਤੁਸੀਂ ਦੱਸਿਆ ਤੁਸੀਂ ਬਹੁਤ ਸਾਰੇ ਥੀਏਟਰ ਪ੍ਰੋਡਕਸ਼ਨ ਨਾਟਕਾਂ ਵਿੱਚ ਐਜ਼ ਐਨ ਐਕਟਰ ਕੰਮ ਕੀਤਾ ਕੀ ਤੁਸੀਂ ਫਿਲਮ ਇੰਡਸਟਰੀ ਵਿੱਚ ਸ਼ੋਰਟ ਮੂਵੀ ਜਾਂ ਕਿਸੇ ਸੀਰੀਅਲ ਵਿੱਚ ਵੀ ਪਾਰਟਿਸਪੇਟ ਕੀਤਾ ਐਕਟ ਕੀਤਾ ਹਾਂਜੀ ਮੈਂ ਸ਼ਾਰਟ ਫਿਲਮਸ ਕੀਤੀਆਂ ਨੇਗੀਆਂ ਜਿਨ੍ਹਾਂ 'ਚ ਕਰਮੋ ਦੁੱਖ ਪਰਦੇਸਣਾ ਦੇ ਮਾਂ ਅਤੇ ਦਸਤਕ ਧਰਮਾਂ ਦਾ ਫਲ ਇਸ ਤਰ੍ਹਾਂ ਸ਼ਾਰਟ ਫਿਲਮਸ ਕੀਤੀਆਂ ਨੇਗੀਆਂ ਅਤੇ ਇਹ ਤੋਂ ਇਲਾਵਾ ਕੁਝ ਗੀਤਾਂ 'ਚ ਵੀ ਕੀਤਾ ਰੋਲ ਅਤੇ ਕੁਝ ਐਡਵਰਟੀਜ਼ਮੈਂਟਸ 'ਚ ਕੀਤਾ ਸੀਰੀਅਲਸ 'ਚ ਮੈਂ ਮੁੰਬਈ ਜਾ ਕੇ 2 ਸੀਰੀਅਲਸ 'ਚ ਕੰਮ ਕੀਤਾ ਜਿਨ੍ਹਾਂ 'ਚ ਅਗਨੀ ਫੇਰਾ ਅਤੇ ਮੇਰੇ ਬਾਪ ਪਹਿਲੇ ਆ ਉਹਦੇ 'ਚ ਕੋਈ ਮੇਨ ਲੀਡ ਤਾਂ ਨਹੀਂ ਸੀਗਾ ਲੇਕਿਨ ਜਿਹੜਾ ਕੈਰੈਕਟਰ ਸੀਗਾ ਜਿਵੇਂ ਕੁਝ ਦਿਨਾਂ ਦਾ 2 ਦਿਨ ਜਾਂ 4 ਦਿਨ ਦਾ ਇਸ ਤਰ੍ਹਾਂ ਸ਼ੂਟ ਸੀਗਾ ਅਤੇ ਇਸ ਤੋਂ ਇਲਾਵਾ ਮੈਂ ਉੱਥੇ 2 ਫਿਲਮਾਂ 'ਚ ਐਜ਼ ਐਨ ਏਡੀ ਕੰਮ ਕੀਤਾ ਅਸਿਸਟੈਂਟ ਡਾਇਰੈਕਟਰ ਦੇ ਤੌਰ
ਸਪਨਦੀਪ ਜੀ ਜਿਸ ਤਰ੍ਹਾਂ ਗੱਲ ਕੀਤੀ ਫਿਲਮ ਇੰਡਸਟਰੀ ਵਿੱਚ ਬਹੁਤ ਸਾਰੇ ਥੀਏਟਰ ਆਰਟਿਸਟ ਸ਼ੋਰਟ ਮੂਵੀਜ਼ ਸੀਰੀਅਲ ਮੂਵੀਜ਼ ਕੰਮ ਕਰਦੇ ਨੇ ਪਰ ਕੀ ਕਾਰਨ ਹੈ ਕਿ ਉਹ ਵਾਪਸ ਆ ਕੇ ਥੀਏਟਰ ਨੂੰ ਜੁਆਇਨ ਨਹੀਂ ਕਰਦੇ ਫਿਲਮ ਵੱਲ ਹੀ ਰੁਝਾਨ ਦਿੰਦੇ ਤੇ ਉੱਥੇ ਰਹਿੰਦੇ ਨੇ ਤੁਹਾਡੇ ਸਾਹਮਣੇ ਕੀ ਕਾਰਨ ਹੋ ਸਕਦੇ ਨੇ ਦੇਖੋ ਜਿਹੜੇ ਅੱਜ ਕੱਲ੍ਹ ਯੂਥ ਥੀਏਟਰ 'ਚ ਆ ਰਿਹਾ ਜਿਹੜਾ ਘੱਟ ਗਿਣਤੀ 'ਚ ਆ ਰਿਹਾ ਉਹ ਵੀ ਇਹ ਸੋਚ ਕੇ ਨਹੀਂ ਆ ਰਿਹਾ ਹੈਗਾ ਵੀ ਅਸੀਂ ਰੰਗ ਮੰਚ ਕਰਨਾ ਉਹ ਵੀ ਇਹ ਸੋਚ ਕੇ ਆ ਰਿਹਾ ਕਿ ਅਸੀਂ ਅੱਗੇ ਫਿਲਮਾਂ 'ਚ ਅਸੀਂ ਐਕਟਿੰਗ ਕਰਨੀ ਹੈ ਜਾਂ ਉਹ ਐਂ ਸਮਝਣ ਲੱਗ ਜਾਂਦਾ ਵੀ ਪਤਾ ਨਹੀਂ ਇੱਕ ਨਾਟਕ ਕਰਕੇ ਪਤਾ ਨਹੀਂ ਮੈਨੂੰ ਕਿੱਡਾ ਹੀਰੋ ਬਣਾ ਦੇਣਗੇ ਜਾਂ ਨਾਇਕ ਬਣਾ ਕੇ ਪੇਸ਼ ਕਰ ਦੇਣਗੇ ਮੈਂ ਤਾਂ ਫਿਲਮ 'ਚ ਐਜ਼ ਅ ਲੀਡ ਕੈਰੈਕਟਰ ਤੇ ਐਸਟੈਬਲਿਸ਼ ਹੋ ਜਾਵਾਂਗਾ ਤੇ ਉਂਝ ਜੇ ਉਹਨਾਂ ਨੂੰ ਪੁੱਛਿਆ ਜਾਵੇ ਉਹਨਾਂ ਦੀ ਰੰਗ ਮੰਚ ਪ੍ਰਤੀ ਕੋਈ ਰੁਝਾਨ ਨਹੀਂ ਕੋਈ ਦਿਲਚਸਪੀ ਨਹੀਂ ਹੈਗੀ ਉਹਨਾਂ ਨੂੰ ਨਹੀਂ ਪਤਾ ਥੀਏਟਰ ਕੀ ਆ ਕਿਉਂ ਕਰਨਾ ਨਾਟਕ ਕਿਉਂ ਕਰਨੇ ਆ ਉਹਨਾਂ ਨੂੰ ਕੋਈ ਸਮਾਜ ਨਾਲ ਨਹੀਂ ਮਤਲਬ ਹੈਗਾ ਸਮਾਜ ਨੂੰ ਕੀ ਸੇਧ ਦੇਣੀ ਆ ਨਾਟਕ ਉਹਦੇ 'ਚ ਕੀ ਰੋਲ ਅਦਾ ਕਰਦਾ ਉਹਨਾਂ ਦਾ ਜ਼ਿਆਦਾਤਰ ਇਹੀ ਫੋਕਸ ਰਹਿੰਦਾ ਜੋ ਅੱਜ ਕੱਲ੍ਹ ਦੀ ਯੁਵਾ ਪੀੜ੍ਹੀ ਜਿਹੜੀ ਥੀਏਟਰ 'ਚ ਆ ਰਹੀ ਹੈ ਜਿਹੜੀ ਘੱਟ ਗਿਣਤੀ 'ਚ ਆ ਰਹੀ ਹੈ ਪਰ ਉਹ ਵੀ ਇਹ ਮਾਇੰਡ ਸੈੱਟ ਲੈ ਕੇ ਆ ਰਹੀ ਹੈ ਤੇ ਉਹਦੇ 'ਚੋਂ ਉਹ ਇੱਕ ਅੱਧਾ ਨਾਟਕ ਕਰਦੇ ਨੇ ਤੇ ਫਿਰ ਉਹ ਸਿੱਧਾ ਨਿਕਲ ਜਾਂਦੇ ਨੇ ਕੈਮਰਾ ਵਾਲੀ ਸਾਈਡ ਸਿਨੇਮਾ ਵਾਲੀ ਸਾਈਡ ਚਲੇ ਜਾਂਦੇ ਨੇ ਠੀਕ ਹੈ ਕੋਈ ਖੈਰ ਬੁਰਾ ਨਹੀਂ ਆ ਹਰ ਕਿਸੇ ਦੇ ਪ੍ਰਤੀ ਆਪਣੇ ਆਪਣੀ ਸੋਚ ਹੋ ਸਕਦੀ ਹੈ ਰਵੱਈਆ ਹੋ ਸਕਦਾ ਪਰ ਉਹ ਵਾਪਸ ਪਰਤਣਗੇ ਤਾਂ ਜੇ ਉਹ ਵਾਪਸ ਆਉਣ ਦਾ ਸੋਚਣਗੇ ਜਾਂ ਉਹਨਾਂ ਉਹ ਮੰਨ ਕੇ ਚੱਲਣਗੇ ਕਿ ਸਾਡੀਆਂ ਜੜ੍ਹਾਂ ਨੇਗੀਆਂ ਹਨਾ ਉਹ ਤਾਂ ਮੰਨ ਕੇ ਚੱਲਦੇ ਨਹੀਂ ਉਹ ਤਾਂ ਜਾਣਾ ਹੀ ਪਰਟੀਕੁਲਰ ਸਿਨੇਮਾ 'ਚ ਚਾਹੁੰਦੇ ਨੇ ਥੀਏਟਰ ਨੂੰ ਐਵੇਂ ਕਹਿ ਲਓ ਇੱਕ ਵੇ ਵਰਤਦੇ ਨੇਗੇ ਹਨਾ ਇੱਕ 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 ਪੌੜੀ ਦੇ ਤੌਰ ਤੇ ਜ਼ਰੀਆ ਲੈ ਕੇ ਚੱਲਦੇ ਨੇਗੇ ਤਾਂ ਉਹਨਾਂ ਨੂੰ ਉਹਨਾਂ ਨੇ ਆਉਣਾ ਵਾਪਸ ਕਿੱਥੋਂ ਹੋਇਆ ਹਨਾ ਤੇ ਉਹਦੇ 'ਚ ਜਿਹੜੀ ਗੱਲ ਹੈਗੀ ਆ ਜਿਹੜੀ ਥੀਏਟਰ ਆਰਟਿਸਟ ਆ ਜਿਹੜਾ ਥੀਏਟਰ ਕਰ ਚੁੱਕਿਆ ਕਈ ਸਾਲ ਕਰ ਚੁੱਕਿਆ ਫਿਰ ਉਹ ਜਾ ਕੇ ਅਗਰ ਫਿਲਮਾਂ 'ਚ ਟਰਾਈ ਕਰ ਰਿਹਾ ਵਾ ਤੇ ਪਰ ਮੈਨੂੰ ਲੱਗਦਾ ਵੀ ਉਹ ਤਾਂ ਜ਼ਰੂਰ ਵਾਪਸ ਪਰਤੇਗਾ ਹੀ ਕਿਉਂ ਪਰਤੇਗਾ ਕਿਉਂਕਿ ਉਹਨੂੰ ਪਤਾ ਹੁੰਦਾ ਹੁਣ ਮੈਂ ਉੱਥੇ ਜਾ ਕੇ ਕੰਮ ਕੀਤਾ ਮੈਂ ਮੀਡੀਆ 'ਚ ਕੰਮ ਕੀਤਾ ਲੇਕਿਨ ਮੇਰੀ ਜਿਹੜੀ ਦਿਲਚਸਪੀ ਆ ਉਹ ਥੀਏਟਰ ਕਰਨ 'ਚ ਹੀ ਆ ਮੈਨੂੰ ਪਤਾ ਕਿ ਮੇਰੀ ਜਿਹੜੀ ਇਹ ਜਿਹੜੀ ਰੰਗ ਮੰਚ ਆ ਉਹ ਮੇਰੀ ਰੂਹ ਦੀ ਖੁਰਾਕ ਆ ਮੈਂ ਜਿੰਨਾ ਮਰਜ਼ੀ ਸਿਨੇਮਾ ਕਰ ਲਾਂ ਜਦ ਤੱਕ ਮੈਂ ਨਾਟਕ ਨਹੀਂ ਕਰਦੀ ਹੈਗੀ ਮੈਨੂੰ ਸਕੂਨ ਨਹੀਂ ਆਉਂਦਾ ਹੈਗਾ ਹਨਾ ਤੇ ਉਹਦਾ ਕਾਰਨ ਕੀ ਹੈ ਕਿਉਂਕਿ ਥੀਏਟਰ 'ਚ ਪੈਸਾ ਨਹੀਂ ਥੀਏਟਰ 'ਚ ਪੈਸਾ ਨਹੀਂ ਹੈਗਾ ਇਨਵੈਸਟਮੈਂਟ ਨਹੀਂ ਹੈਗੀ ਉਹਨਾਂ ਨੂੰ ਉਹੀ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਵੀ ਉਹਨਾਂ ਦਾ ਕੋਈ ਫਿਊਚਰ ਸਿਕਿਓਰ ਨਹੀਂ ਹੁੰਦਾ ਹੈਗਾ ਸਿਨੇਮਾ 'ਚ ਪੈਸਾ ਹੈਗਾ ਚਕਾ ਚੌਂਦ ਹੈਗੀ ਆ ਤੇ ਉਹ ਇੱਕ ਜਲਦੀ ਜਿਹੜਾ ਸ਼ੋਹਰਤ ਜਿਹੜਾ ਹਾਸਲ ਕਰਨ ਦਾ ਇੱਕ ਜ਼ਰੀਆ ਹੈਗਾ ਤਾਂ ਇਸ ਕਰਕੇ ਉਹ ਵਾਪਸ ਪਰਤਦੇ ਨਹੀਂ ਹੈਗੇ ਮੈਨੂੰ ਇੰਝ ਲੱਗਦਾ ਜਿਵੇਂ ਤੁਸੀਂ ਕਿਹਾ ਥੀਏਟਰ ਵਿੱਚ ਪੈਸਾ ਨਹੀਂ ਹੈਗਾ ਬਟ ਕੀ ਕਾਰਨ ਹੈ ਕਿ ਕਮਰਸ਼ਲਾਈਜੇਸ਼ਨ ਕਿਉਂ ਨਹੀਂ ਹੋ ਪਾਇਆ ਥੀਏਟਰ ਦੇਖੋ ਇਹਦੇ ਬਾਰੇ ਨਾ ਹਰ ਕਿਸੇ ਦੇ ਅਲੱਗ ਅਲੱਗ ਜਿਹੜੇ ਪੱਖ ਨੇ ਹਰ ਕਿਸੇ ਦੀ ਅਲੱਗ ਅਲੱਗ ਵਿਚਾਰਧਾਰਾ ਨੇ ਮੈਂ ਜੇ ਕਿਤੇ ਇਸ ਮਸਲੇ ਤੇ ਗੱਲ ਕਰਾਂ ਆਪਣੇ ਜਿਹੜੇ ਕੋ ਐਕਟਰਸ ਨੇਗੇ ਜਾਂ ਡਾਇਰੈਕਟਰਸ ਨੇਗੇ ਉਹਨਾਂ 'ਚੋਂ ਕਈ ਤਾਂ ਇੰਝ ਮੰਨਦੇ ਨੇਗੇ ਵੀ ਜਿਹੜੇ ਸ਼ੌਂਕੀਆ ਥੀਏਟਰ ਵੱਲ ਲੱਗੇ ਹੋਏ ਨੇਗੇ ਉਹਨਾਂ ਦਾ ਰੁਝਾਨ ਆ ਕਿ ਉਹ ਸਿਰਫ ਥੀਏਟਰ ਕਰਦੇ ਆ ਕਿਉਂ ਕਰਦੇ ਆ ਉਹਨਾਂ ਨੂੰ ਪਤਾ ਹੈਗਾ ਸ਼ੌਂਕ ਦੇ ਤੌਰ 'ਤੇ ਕਰ ਰਿਹਾ ਜਾਂ ਕੁਝ ਕਹਿੰਦੇ ਨੇ ਕਿ ਅਸੀਂ ਜਿਹੜੀ ਕਲਾ ਹੈ ਉਹ ਲੋਕਾਂ ਲਈ ਆ ਜਾਂ ਠੀਕ ਹੈ ਉਹਨੂੰ ਸਮਰਪਿਤ ਕਰਤੀ ਅਸੀਂ ਤਾਂ ਉਹ ਕਹਿੰਦੇ ਨੇ ਕਿ ਉਹਨਾਂ ਨੂੰ ਕਲਾ ਦਾ ਜਿਹੜਾ ਵਿਕਾਸ ਆ ਉਹਦੀ ਸਮਝ ਨਹੀਂ ਆ ਉਹ ਨਹੀਂ ਸਮਝਣਾ ਚਾਹੁੰਦੇ ਹੈਗੇ ਉਹ ਸ਼ੁਰੂ ਤੋਂ ਐਂ ਚੱਲੇ ਆਉਂਦੇ ਆ ਵੀ ਅਸੀਂ ਐਂ ਨਾਟਕ ਕਰ ਦੇਣਾ ਇੱਥੇ ਜਾ ਕੇ ਹਨਾ ਪਿੰਡਾਂ 'ਚ ਕਰ ਦੇਣਾ ਉਹ ਉਹਨਾਂ ਦਾ ਇੱਕ ਪੱਖ ਆ ਤੇ ਮੈਨੂੰ ਐਂ ਲੱਗਦਾ ਵੀ ਕਲਾ ਲੋਕਾਂ ਦੇ ਲਈ ਤਾਂ ਹੈ ਹੀ ਆ ਪਰ ਕਲਾ ਕਲਾ ਦੇ ਲਈ ਨਹੀਂ ਆ ਜਦੋਂ ਤੁਸੀਂ ਇਹ ਨਾਲ ਲੈ ਕੇ ਚੱਲੋਗੇ ਤਾਂ ਤੁਸੀਂ ਥੀਏਟਰ ਦੇ ਕਮਰਸ਼ਲਾਈਜ਼ ਬਾਰੇ ਚੱਲੋਗੇ ਤੁਸੀਂ ਸੋਚੋਗੇ ਵੀ ਯਾਰ ਇੱਥੇ ਇਸ ਤਰ੍ਹਾਂ ਸ਼ੋਅਸ ਹੋਣੇ ਚਾਹੀਦੇ ਵੀ ਇਹਦੇ ਟਿਕਟਸ ਹੋਣੀਆਂ ਚਾਹੀਦੀਆਂ ਨੇ ਮੁੰਬਈ 'ਚ ਇਸੇ ਤਰ੍ਹਾਂ ਹੁੰਦਾ ਉੱਥੇ ਫਿਲਮਾਂ ਦੇ ਜਿਹੜੇ ਸ਼ੋਅਸ ਨੇਗੇ ਉਹਨਾਂ ਦੀ ਟਿਕਟ ਘੱਟ ਆ ਮਤਲਬ ਜੇ ਕੋਈ ਤੁਸੀਂ ਥੀਏਟਰ ਦਾ ਸ਼ੋਅ ਦੇਖੋ ਪ੍ਰਿਥਵੀ ਦੇ ਜਿਹੜੇ ਸ਼ੋਅਸ ਹੁੰਦੇ ਨੇ ਉੱਥੇ 400-400 ਰੁਪਏ ਟਿਕਟ ਆ 500-500 ਰੁਪਏ ਟਿਕਟ ਆ ਤਾਂ ਉੱਥੇ ਤੁਸੀਂ ਉਹਨਾਂ ਦਾ ਕੰਮ ਵੀ ਵੇਖ ਸਕਦੇ ਹੋ ਉੱਥੇ ਆਰਟਿਸਟ ਵੀ ਜੁੜ ਰਹੇ ਨੇ ਕਿ ਉਹਨਾਂ ਨੂੰ ਪਤਾ ਸਾਡੇ ਰੋਜ਼ੀ ਰੋਟੀ ਦਾ ਜਿਹੜਾ ਇੱਕ ਵਸੀਲਾ ਥੀਏਟਰ ਸਾਨੂੰ ਦੇ ਰਿਹਾ ਵਾ ਕਿਤੇ ਨਾ ਕਿਤੇ ਸਾਨੂੰ ਕੰਮ ਦੇ ਰਿਹਾ ਸਾਨੂੰ ਪੈਸਾ ਦੇ ਰਿਹਾ ਹਨਾ ਤੇ ਇਸ ਤਰ੍ਹਾਂ ਨਾਲ ਫਿਰ ਇੱਥੇ ਸਾਡੇ ਕੋਲ ਸਾਧਨ ਨਹੀਂ ਹੁੰਦੇ ਪੈਸੇ ਨਹੀਂ ਤਾਂ ਇਕੁਇਪਮੈਂਟਸ ਕਿੱਥੋਂ ਹੋਣਗੇ ਸਾਡੇ ਕੋਲ ਸੋਮੇ ਨਹੀਂ ਹੋਣਗੇ ਸਾਡੇ ਕੋਲ ਲਾਈਟ ਸਿਸਟਮ ਨਹੀਂ ਹੁੰਦਾ ਹੈਗਾ ਸਾਡੇ ਕੋਲ ਕੋਸਟਿਊਮ ਤੱਕ ਰੈਂਟ 'ਤੇ ਲੈਣ ਦੇ ਪੈਸੇ ਨਹੀਂ ਹੁੰਦੇ ਹੈਗੇ ਅਸੀਂ ਆਪਦੇ ਘਰੋਂ ਚੱਕ ਕੇ ਚੀਜ਼ਾਂ ਪ੍ਰੋਪਸ ਦੇ ਤੌਰ 'ਤੇ ਵਰਤ ਲੈਂਦੇ ਹੈਗੇ ਹਾਂ ਤਾਂ ਉਹ ਕਿਤੇ ਨਾ ਕਿਤੇ ਲੋਕਾਂ ਨੂੰ ਤਾਂ ਸਮਾਜ ਨੂੰ ਤਾਂ ਸੇਧ ਦੇ ਹੀ ਰਿਹਾ ਲੇਕਿਨ ਜਿਹੜੀ ਕਲਾ ਹੈਗੀ ਹੈ ਜਿਹੜੀ ਕਲਾ ਕਲਾ ਦੇ ਲਈ ਇੱਕ ਸਟੇਟਮੈਂਟ ਆ ਉਹ ਕਿਤੇ ਨਾ ਕਿਤੇ ਪਛੜੀ ਜਾ ਰਹੀ ਆ ਉਹ ਕਿਤੇ ਨਾ ਕਿਤੇ ਕਲਾ ਦੇ ਖੇਤਰ 'ਚ ਜਿਹੜੀ ਤਰੱਕੀ ਰਾਹ 'ਚ ਰੋੜਾ ਤਾਂ ਕਮਰਸ਼ਲਾਈਜ਼ ਤਾਂ ਕਰਨਾ ਹੀ ਪਏਗਾ ਜੇ ਇਹਨੂੰ ਜਿਉਂਦਾ ਰੱਖਣਾ ਅਦਰਵਾਈਜ਼ ਤਾਂ ਤੁਸੀਂ ਦੇਖ ਹੀ ਰਹੋ
थिएटर की की हालत आ अजोके समय च तो ना के बराबर है। चलो हम अंदोलन चलिया ओ चलो रंगकर्मी गए ने बहुत घट कुछ ग्रुप ने जो कंटिन्यूटी काम करते हैं जिम्मे अमृतसर के ग्रुप ने साहब सिंह मेरे गए ने मेन लगता कि कमर्शलाइज होना चाहिए। सपनदीप जी जिस तरह तुसी दस्या कि किस तरह दिल्ली बॉम्बे विच लोग टिकट लैके थिएटर प्रोडक्शन देख रहे हैं पर की कारण के पंजाब विच इस तरह दा टिकट शो क्यों नहीं शुरू हो पाया? क्योंकि असी ये शुरू नहीं कीता है ना, असी फ्री च परोसी जा रहे हैं। थिएटर शोज हुंदे ने इत्थे भी टिकट्स ते उस समय शुरू कीता सीगा टिवाणा सर ने ते उदों पंजाबी भवन बरासानी ओपन एयर रंगमंच ਉੱਥੇ ਟਿਕਟ ਤੇ ਸ਼ੋਅਜ਼ ਕਰਦੇ ਹੁੰਦੇ ਸੀ ਟਿਵਾਣਾ ਸਾਹਿਬ ਆਪਣੇ ਸਮੇਂ 'ਚ ਅਤੇ ਹੁਣ ਵੀ ਜਿਹੜਾ ਨਾਟਸ਼ਾਲਾ ਅੰਮ੍ਰਿਤਸਰ ਹੈ ਉੱਥੇ ਕੇਵਲ ਧਾਲੀਵਾਲ ਸਰ ਕਰ ਰਹੇ ਨੇਗੇ ਟਿਕਟਸ 'ਤੇ ਸ਼ੋਅਜ਼ ਚੱਲ ਰਹੇ ਨੇਗੇ ਪਰ ਇੱਥੇ ਨਹੀਂ ਹੋ ਪਾ ਰਹੇ ਜਾਂ ਘੱਟ ਹੋ ਪਾ ਰਹੇ ਨੇ ਉਹਦਾ ਕਾਰਨ ਇਹੀ ਹੈ ਕਿਉਂਕਿ ਅਸੀਂ ਸਾਡੇ 'ਚ ਕੋਈ ਇਨੀਸ਼ੀਏਟਿਵ ਲੈਣ ਵਾਲਾ ਨਹੀਂ ਹੈਗਾ ਜਾਂ ਜਿਵੇਂ ਉਹੀ ਸਾਨੂੰ ਸ਼ੁਰੂ ਤੋਂ ਸਿਖਾਇਆ ਗਿਆ ਜਿਵੇਂ ਸ਼ੁਰੂ ਤੋਂ ਰਵਾਇਤ ਚੱਲੀ ਆ ਰਹੀ ਆ ਉਸੇ ਤਰ੍ਹਾਂ ਨਾਲ ਅੱਗੇ ਕੰਟੀਨਿਊ ਕਰਨਾ ਚਾਹੁੰਦੇ ਨੇਗੇ ਇਹਦੇ ਲਈ ਜਿਹੜਾ ਇਨੀਸ਼ੀਏਟਿਵ ਹੈ ਉਹ ਤਾਂ ਲੈਣਾ ਪਏਗਾ ਹਨਾ ਇੱਕ ਰਵਾਇਤ ਸ਼ੁਰੂ ਕਰਨੀ ਪਏਗੀ ਇੱਕ ਨਵੀਂ ਪਿਰਤ ਪਾਉਣ ਦੀ ਲੋੜ ਹੈਗੀ ਆ ਤਾਂ ਕਿ ਲੋਕ ਆਉਣ ਥੀਏਟਰ ਨਾਲ ਵੱਧ ਤੋਂ ਵੱਧ ਜੁੜਨ ਹਨਾ ਤੇ ਇਹ ਕਿਸੇ ਨੇ ਸ਼ੁਰੂਆਤ ਕੀਤੀ ਨਹੀਂ ਜਾਂ ਇਹਦੇ ਬਾਰੇ ਸੋਚਿਆ ਨਹੀਂ ਗਾ ਜਾਂ ਇਹਦੇ ਤੇ ਵਿਚਾਰ ਵਟਾਂਦਰਾ ਨਹੀਂ ਹੋਇਆ ਹੈਗਾ ਤਾਂ ਉਹ ਆਉਣ ਵਾਲੇ ਸਮੇਂ 'ਚ ਜੇਕਰ ਕੋਈ ਸ਼ੁਰੂ ਕਰੇਗਾ ਜਾਂ ਕਰਨ ਦੀ ਕੋਸ਼ਿਸ਼ ਕਰੇਗਾ ਤਾਂ ਜ਼ਰੂਰ ਇਹ ਸਕਸੈਸਫੁਲ ਹੋਏਗੀ ਹੋ ਸਕਦਾ ਪਹਿਲਾਂ ਘੱਟ ਗਿਣਤੀ 'ਚ ਲੋਕ ਆਉਣ ਜਾਂ ਆਉਣ ਹੀ ਨਾ ਚਾਰ ਆਣ ਦਸ ਆਣ ਤੇ ਹੌਲੀ ਹੌਲੀ ਜੁੜਦੇ ਜਾਣਗੇ ਤੇ ਕਾਫਲਾ ਬਣਦਾ ਰਹੇਗਾ ਬਾਕੀ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਫ੍ਰੀ 'ਚ ਤੁਸੀਂ ਕੁਛ ਵੀ ਪਰੋਸ ਕੇ ਦਿੰਦੇ ਹੋ ਤਾਂ ਉਹਦੀ ਕਲਰ ਘੱਟ ਜਾਂਦੀ ਹੈ ਸਾਹਮਣੇ ਵਾਲਾ ਉਹਨੂੰ ਪਤਾ ਨਹੀਂ ਚੀਪ ਕੁਆਲਿਟੀ ਦਾ ਮੰਨ ਲੈਂਦਾ ਜਾਂ ਕਿਸ ਤਰ੍ਹਾਂ ਨਾਲ ਉਹ ਪ੍ਰੋਡਕਟ 'ਚ ਵੀ ਲਾਗੂ ਹੁੰਦੀ ਉਹੀ ਗੱਲ ਥੀਏਟਰ 'ਚ ਵੀ ਲਾਗੂ ਹੁੰਦੀ ਹੈ ਜੇ ਕੋਈ ਟਿਕਟ ਲਗਾਓਗੇ ਤਾਂ ਸ਼ਾਇਦ ਲੋਕ ਜ਼ਿਆਦਾ ਜੁੜਨਗੇ ਤਾਂ ਮੈਨੂੰ ਲੱਗਦਾ ਜੇਕਰ ਥੀਏਟਰ ਦੀ ਕਮਰਸ਼ਲਾਈਜ਼ ਹੁੰਦੀ ਆ ਟਿਕਟਸ ਤੇ ਸ਼ੋਅਜ਼ ਵਗੈਰਾ ਸ਼ੁਰੂ ਹੁੰਦੇ ਨੇ ਤਾਂ ਇੱਕ ਤਾਂ ਜਿਹੜੀ ਆਰਟਿਸਟ ਹੈ ਉਹਨਾਂ ਦੀ ਕਲਾ ਦਾ ਵੀ ਮੁੱਲ ਪਏਗਾ ਹਨਾ ਤੇ ਜਿਹੜੇ ਸਾਹਮਣੇ ਵਾਲੇ ਵੇਖਣ ਵਾਲੇ ਦਰਸ਼ਕ ਨੇ ਉਹ ਵੀ ਸ਼ਾਇਦ ਇਸ ਪ੍ਰਤੀ ਥੋੜੇ ਜਿਹੇ ਹੋਰ ਸਤਰਕ ਹੋ ਜਾਣਗੇ ਕਿ ਅਸੀਂ ਪੈਸੇ ਦੇ ਕੇ ਕੋਈ ਚੀਜ਼ ਦੇਖ ਰਹੇ ਹਾਂ ਹਨਾ ਤੇ ਉਹ ਚੰਗੀ ਤਰ੍ਹਾਂ ਨਾਲ ਗੱਲ ਸੁਣਨਗੇ ਜਾਂ ਬੈਠਣਗੇ ਜਾਂ ਟਾਈਮ ਆਪਦਾ ਉੱਥੇ ਯੂਟੀਲਾਈਜ਼ ਕਰਨਗੇ ਉਹਨਾਂ ਸਮਾਂ ਨਹੀਂ ਤਾਂ ਵਿੱਚੋਂ ਇੰਝ ਹੁੰਦਾ ਕਿ ਉੱਠ ਉੱਠ ਕੇ ਚਲੇ ਜਾਂਦੇ ਆ ਜਾਂ ਆਪਦੇ ਕੋਈ ਹੋਰ ਕੰਮ ਚਲੋ ਅੱਧਾ ਘੰਟਾ ਇੱਥੇ ਟਾਈਮ ਪਾਸ ਕਰ ਲਿਆ ਤਾਂ ਫਿਰ ਟਾਈਮ ਪਾਸ ਵਾਲਾ ਜਿਹੜਾ ਸੈਟਅਪ ਆ ਉਹ ਉੱਥੋਂ ਹਟ ਕੇ ਸ਼ਾਇਦ ਉਹ ਕੁਝ ਸੁਣਨ ਤਾਂ ਜੇਕਰ ਇਸ ਤਰ੍ਹਾਂ ਹੋਏਗਾ ਤਾਂ ਕਲਾਕਾਰਾਂ ਦੀ ਜਿਹੜੀ ਰੋਜ਼ੀ ਰੋਟੀ ਦਾ ਸਾਧਨ ਵੀ ਹੋ ਜਾਏਗਾ ਕੁਝ ਕਲਾ ਦੇ ਵਿਕਾਸ 'ਚ ਵੀ ਅੱਗੇ ਥੀਏਟਰ ਦੇ ਵਿਕਾਸ 'ਚ ਵੀ ਅੱਗੇ ਯੋਗਦਾਨ ਹੋ ਸਕਦਾ ਕੋਈ ਨਵੇਂ ਇਕੁਇਪਮੈਂਟਸ ਹੋ ਸਕਦੇ ਨੇਗੇ ਕੁਝ ਲਾਈਟਿੰਗ ਦਾ ਕੁਝ ਇਸ ਤਰ੍ਹਾਂ ਨਾਲ ਤਾਂ ਹੋਣਾ ਚਾਹੀਦਾ ਕਮਰਸ਼ਲਾਈਜ਼ੇਸ਼ਨ ਥੀਏਟਰ ਸਪਨਦੀਪ ਜੀ ਜਿਸ ਤਰ੍ਹਾਂ ਦੇਖਿਆ ਗਿਆ ਬਹੁਤ ਸਾਰੇ ਸਕੂਲਸ ਵਿੱਚ ਮਿਊਜ਼ਿਕ ਦਾ ਸਬਜੈਕਟ ਹੈ ਡਾਂਸ ਦਾ ਸਬਜੈਕਟ ਹੈ ਪਰ ਕੀ ਕਾਰਨ ਹੈ ਕਿ ਉੱਥੇ ਥੀਏਟਰ ਸਬਜੈਕਟ ਨੂੰ ਲਗਾਇਆ ਜਾਂਦਾ ਪੜਾਇਆ ਜਾਂਦਾ ਇਹੀ ਤੇ ਸਮੱਸਿਆ ਹੈ ਨਾ ਜਿਹੜਾ ਮੇਨ ਮਸਲਾ ਇਹੀ ਹੈ ਕਿ ਥੀਏਟਰ ਦੀ ਐਜੂਕੇਸ਼ਨ ਨਹੀਂ ਹੈਗੀ ਹੈ ਨਾ ਪੜ੍ਹਾਈ ਨਹੀਂ ਹੈਗੀ ਅਤੇ ਉਹ ਉਹਦੇ ਕਰਕੇ ਲੋਕਾਂ 'ਚ ਅਵੇਅਰਨੈਸ ਨਹੀਂ ਹੈਗੀ ਕਿ ਥੀਏਟਰ ਹੈ ਕੀ ਆ ਹੁਣ ਵੀ ਬਹੁਤੀ ਗਿਣਤੀ 'ਚ ਲੋਕ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿ ਥੀਏਟਰ ਹੈ ਕੀ ਹੈ ਕਿਉਂ ਕਰ ਰਹੇ ਆ ਜਾਂ ਕੀ ਇਹਦਾ ਮੋਟਿਵ ਆ ਮਤਲਬ ਕੁਝ ਨਹੀਂ ਪਤਾ ਹੈਗਾ ਕੋਈ ਪਰਿਭਾਸ਼ਾ ਨਹੀਂ ਪਤਾ ਹੈਗੀ ਅਤੇ ਹੋਣਾ ਚਾਹੀਦਾ ਇਹਦੇ ਲਈ ਜ਼ਰੂਰ ਕੋਈ ਨਾ ਕੋਈ ਕਦਮ ਚੁੱਕੇ ਜਾਣੇ ਚਾਹੀਦੇ ਨੇ ਜਿਹੜੇ ਸਾਡੇ ਸੀਨੀਅਰ ਨੇਗੇ ਉਹਨਾਂ ਨੂੰ ਚਾਹੀਦਾ ਕਿ ਉਹ ਜ਼ਰੂਰ ਸਿੱਖਿਆ ਮੰਤਰੀ ਕੋਲੇ ਪ੍ਰਪੋਜ਼ਲ ਲੈ ਕੇ ਜਾਣ ਕਿ ਇਸ ਤਰ੍ਹਾਂ ਦੀਆਂ ਜਿਹੜੇ ਥੀਏਟਰ ਐਕਟੀਵਿਟੀਜ਼ ਨੇਗੀਆਂ ਜਾਂ ਥੀਏਟਰ ਦੇ ਜਿਹੜੇ ਕੁਝ ਚੈਪਟਰਸ ਹੀ ਹੋਣ ਉਹ ਪੜ੍ਹਾਈ 'ਚ ਸ਼ਾਮਿਲ ਕੀਤੇ ਜਾਣੇ ਚਾਹੀਦੇ ਨੇਗੇ ਹਨਾ ਜਿਵੇਂ ਕਵਿਤਾਵਾਂ ਪੜ੍ਹਾਈਆਂ ਜਾਂਦੀਆਂ ਨੇਗੀਆਂ ਹੋਰ ਵਿਧਾ ਕਹਾਣੀ ਪੜ੍ਹਾਈ ਜਾਂਦੀ ਆ ਉਵੇਂ ਨਾਟਕ ਪੜ੍ਹਾਏ ਜਾਣੇ ਚਾਹੀਦੇ ਨੇ ਪੜ੍ਹਾਏ ਜਾਂਦੇ ਨੇ ਲੇਕਿਨ ਉਹ ਇੱਕ ਅੱਧਾ ਨਾਟਕ ਹੁੰਦਾ ਉਹਦੇ 'ਚ ਕੋਈ ਉਹਨਾਂ ਨੂੰ ਥੀਏਟਰ ਦਾ ਅੱਗੋਂ ਜਿਹੜੀ ਇਲਾਬਰੇਸ਼ਨ ਆ ਵਿਆਖਿਆ ਉਹ ਨਹੀਂ ਹੁੰਦੀ ਹੈਗੀ ਉਹਨਾਂ ਨੂੰ ਐਂ ਪਤਾ ਵੀ ਠੀਕ ਹੈ ਇਹ ਕਵਿਤਾ ਵਾ ਨਾਟਕ ਪੜ੍ਹ ਲੈ ਠੀਕ ਹੈ ਤੇ ਉਹ ਜਦੋਂ ਸਬਜੈਕਟ ਸ਼ਾਮਿਲ ਕੀਤਾ ਜਾਏਗਾ ਤੇ ਲੋਕ ਅਵੇਅਰ ਹੋਣਗੇ ਬੱਚੇ ਪੜ੍ਹਨਗੇ ਤਾਂ ਅੱਗੇ ਉਹਨਾਂ ਨੂੰ ਮੇਨ ਸਟ੍ਰੀਮ 'ਚ ਜਾਣ ਨਾਲ ਜਦੋਂ ਚੂਜ਼ ਕਰਨਗੇ ਕਾਲਜ ਜਾ ਕੇ ਪੜ੍ਹਾਈ ਤਾਂ ਉਹਨਾਂ ਨੂੰ ਪਤਾ ਹੋਏਗਾ ਕਿ ਇਹਦੀ ਕੋਈ ਗ੍ਰੈਜੂਏਸ਼ਨ ਵੀ ਹੈ ਜਿਵੇਂ ਲਵਲੀ 'ਚ ਮੈਂ ਲੱਗਦਾ ਸੀ ਬੀ ਏ ਵੀ ਹੈ ਤੇ ਅੱਗੇ ਜਿਹੜੇ ਅੱਗੇ ਐਮ ਏ ਕਰਨਗੇ ਤਾਂ ਉਹ ਜ਼ਿਆਦਾਤਰ ਪ੍ਰੈਫਰੈਂਸ ਦਿੰਦੇ ਨੇ ਉਹੀ ਮਿਊਜ਼ਿਕ ਦੀ ਐਮ ਏ ਕਰਨ ਨੂੰ ਜਾਂ ਐਮ ਏ ਪੰਜਾਬੀ ਹੋ ਗਈ ਐਮ ਏ ਹਿੰਦੀ ਹੋ ਗਈ ਅੰਗਰੇਜ਼ੀ ਹੋ ਗਈ ਐਮ ਏ ਥੀਏਟਰ ਨੂੰ ਤਾਂ ਜਾ ਕੇ ਉਧਰ ਰੁਝਾਨ ਵਧੇਗਾ ਨਾ ਜੇ ਉਹਨਾਂ ਦੀ ਸਟੱਡੀ 'ਚ ਪਹਿਲਾਂ ਤੋਂ ਜਿਹੜਾ ਥੀਏਟਰ ਇੱਕ ਵਿਸ਼ਾ ਜਾਂ ਕੋਈ ਚੈਪਟਰ ਜਾਂ ਉਹਨਾਂ ਨੂੰ ਉਸ ਪ੍ਰਤੀ ਉਹ ਅਵੇਅਰ ਹੋਣਗੇ ਤੇ ਇਹਦੇ ਨਾਲ ਇੱਕ ਹੋਰ ਵੱਡਾ ਫਾਇਦਾ ਇਹ ਹੋ ਸਕਦਾ ਕਿ ਥੀਏਟਰ 'ਚ ਅੱਜ ਕੱਲ੍ਹ ਲੜਕੀਆਂ ਜੁੜਦੀਆਂ ਨਹੀਂ ਹੈਗੀਆਂ ਜਾਂ ਜੁੜਨਾ ਚਾਹੁੰਦੀਆਂ ਨੇਗੀਆਂ
ਪਰ ਉਹਨਾਂ ਦੀਆਂ ਮਜਬੂਰੀਆਂ ਨੇ, ਉਹਨਾਂ ਦੇ ਪੇਰੈਂਟਸ ਆ ਜਿਹੜੇ ਉਹ ਸਪੋਰਟ ਨਹੀਂ ਕਰਦੇ ਹੈਗੇ ਜਾਂ ਰਿਸ਼ਤੇਦਾਰਾਂ ਨੇ ਹੋਰ ਚੀਜ਼ਾਂ ਨੇ, ਜਾਂ ਫਿਰ ਉਹ ਸਾਡੇ ਕੋਲ ਕਈ ਬੱਚੇ ਆਉਂਦੇ ਨੇ ਜਦੋਂ ਅਸੀਂ ਯੂਥ ਫੈਸਟੀਵਲ ਜਾਂਦੇ ਹਾਂ ਨਾ ਕਾਲਜਸ 'ਚ, ਤੇ ਬਹੁਤ ਅੱਛੀ ਜਿਹੜੀਆਂ ਅਦਾਕਾਰੀ ਕਰਨ ਵਾਲੀਆਂ ਲੜਕੀਆਂ ਨੇਗੀਆਂ, ਪਰ ਉਹੀ ਇੱਕ ਨਾਟਕ ਕਰਦੀਆਂ ਨੇਗੀਆਂ, ਉਹ ਤੋਂ ਬਾਅਦ ਆਪਦੇ ਘਰ ਗ੍ਰਸਤੀ 'ਚ ਵਿਆਹੀਆਂ ਜਾਂਦੀਆਂ ਨੇ, ਤੇ ਉਹਨਾਂ ਦੇ ਅੱਗੋਂ ਜਿਹੜੀ ਫੈਮਿਲੀ ਆ ਲਾਜ਼ ਆ ਉਹ ਨਹੀਂ ਸਪੋਰਟ ਕਰਦੇ, ਕਿਉਂਕਿ ਇਹਨੂੰ ਨਾ ਸਾਡੇ ਸਮਾਜ 'ਚ ਚੰਗਾ ਨਹੀਂ ਸਮਝਿਆ ਜਾਂਦਾ ਹੈਗਾ ਕਿ ਮੈਂ ਜਾ ਕੇ ਅਗਰ ਸਟੇਜ ਤੇ ਅਦਾਕਾਰੀ ਕਰ ਰਹੀ ਹਾਂ ਹਨਾ, ਸਟੇਜ ਸ਼ੋਜ਼ ਜਿਹੜੇ ਕਿਉਂ ਕਰਦੇ ਆ, ਜਾਂ ਕਿਸ ਤਰ੍ਹਾਂ ਉਹਨਾਂ ਨੂੰ ਇਸ ਤਰ੍ਹਾਂ ਮੰਨਿਆ ਜਾਂਦਾ ਕਿ ਇਹ ਕੋਈ ਜਿਹੜਾ ਇੱਜ਼ਤ ਵਾਲਾ ਕੰਮ ਨਹੀਂ ਹੈਗਾ, ਇਸ ਤਰ੍ਹਾਂ ਲਿਆ ਜਾਂਦਾ, ਤੇ ਉਹ ਜੇ ਇਹ ਵਿਸ਼ਾ ਸ਼ਾਮਿਲ ਕੀਤਾ ਜਾਊਗਾ ਤਾਂ ਸ਼ਾਇਦ ਇਹਦੀ ਪੜ੍ਹਾਈ ਹੋਏਗੀ ਤਾਂ ਓਪਰਚੁਨਿਟੀਜ਼ ਹੋਏਗੀ ਥੀਏਟਰ ਆਰਟਿਸਟ ਲਈ, ਉਹ ਐਜ਼ ਅ ਟੀਚਰ ਜਿਹੜੇ ਨੇ ਐਜ਼ ਅ ਟੀਚਰ ਅਪੁਆਇੰਟ ਹੋਣਗੇ ਤਾਂ ਸ਼ਾਇਦ ਲੜਕੀਆਂ ਦਾ ਜਿਹੜਾ ਰੁਝਾਨ ਆ ਥੀਏਟਰ ਪ੍ਰਤੀ ਵਧਣਾ ਸ਼ੁਰੂ ਹੋਏਗਾ, ਤੇ ਜ਼ਰੂਰ ਇਹਦੇ ਲਈ ਕੋਈ ਨਾ ਕੋਈ ਉਪਰਾਲੇ ਕੀਤੇ ਜਾਣੇ ਚਾਹੀਦੇ ਨੇਗੇ। ਸਪੰਦੀਪ ਜੀ, ਜਿਸ ਤਰ੍ਹਾਂ ਦੇਖਿਆ ਗ੍ਰੈਜੂਏਸ਼ਨ ਵਿੱਚ ਆਪਾਂ ਕੋਈ ਇਲੈਕਟਿਵ ਸਬਜੈਕਟ ਲੈਂਦੇ ਹਾਂ, ਹਿੰਦੀ, ਪੰਜਾਬੀ, ਇਕਨੋਮਿਕਸ, ਕੁਛ ਵੀ ਜਿਹਦੀ ਆਪਾਂ ਅਗਾਂਹ ਐਮਏ ਕਰਨੀ ਹੈ, ਬਟ ਕੀ ਕਾਰਨ ਹੈ ਵੀ ਐਮਏ ਅਗਰ ਥੀਏਟਰ 'ਚ ਜੁਆਇਨ ਕਰਨਾ ਤਾਂ ਉਹਦੇ ਵਾਸਤੇ ਬੀਏ ਸਬਜੈਕਟ ਹੋਣਾ ਜ਼ਰੂਰੀ ਨਹੀਂ ਮੰਨਿਆ ਜਾਂਦਾ? ਮੰਨਿਆ ਜਾਣਾ ਚਾਹੀਦਾ, ਜਿਵੇਂ ਆਪਾਂ ਪਹਿਲੇ ਗੱਲ ਕੀਤੀ ਹੈ ਕਿ ਜਿਹੜੀ ਥੀਏਟਰ ਦੀ ਐਜੂਕੇਸ਼ਨ ਆ ਉਹ ਸ਼ੁਰੂ ਤੋਂ ਜਿਹੜੀ ਬੱਚੇ ਨੂੰ ਪੜ੍ਹਾਈ ਜਾਣੀ ਚਾਹੀਦੀ ਹੈ, ਜਦੋਂ ਬੱਚਾ ਸਮਝਦਾਰ ਹੋ ਗਿਆ ਚੌਥੀ ਪੰਜਵੀਂ 'ਚ, ਜਦੋਂ ਉਹਨੂੰ ਪਤਾ ਲੱਗਣ ਲੱਗ ਗਿਆ ਕਿ ਪਰਫੋਰਮਿੰਗ ਆਰਟਸ 'ਚ ਇੱਕ ਥੀਏਟਰ ਵੀ ਆਉਂਦਾ, ਸੰਗੀਤ ਦੇ ਨਾਲ ਨਾਲ, ਮਿਊਜ਼ਿਕ ਦੇ ਨਾਲ ਨਾਲ, ਡਾਂਸ ਦੇ ਨਾਲ ਨਾਲ ਇੱਕ ਥੀਏਟਰ ਵੀ ਕੁਝ ਹੈ, ਕੁਝ ਨਹੀਂ ਬਹੁਤ ਕੁਝ ਹੈ ਹਨਾ, ਤਾਂ ਉਹ ਚੀਜ਼ਾਂ ਜਦੋਂ ਹੋਣਗੀਆਂ ਇਸ ਤਰ੍ਹਾਂ ਦਾ ਜਦੋਂ ਇਨੀਸ਼ੀਏਟਿਵ ਲਏ ਜਾਣਗੇ ਤਾਂ ਸ਼ਾਇਦ ਇਹ ਵੀ ਬਦਲਾਵ ਆਉਣਗੇ, ਸ਼ਾਇਦ ਹੋ ਸਕਦਾ ਇਹ ਵੀ ਹੋਵੇ ਕਿ ਹਾਂ ਜਦੋਂ ਐਮਏ ਉਹਨੇ ਕਰਨੀ ਹੋਵੇ ਤਾਂ ਉਹਨੂੰ ਪਹਿਲਾਂ ਥੀਏਟਰ ਦੀ ਪੜ੍ਹਾਈ ਕੀਤੀ ਹੋਣੀ ਚਾਹੀਦੀ ਹੈ, ਜਾਂ ਉਹਨੂੰ ਕੋਈ ਜਾਣਕਾਰੀ ਹੋਣੀ ਚਾਹੀਦੀ ਹੈ ਉਸ ਬਾਰੇ ਕਿ ਥੀਏਟਰ ਹੈ ਕਿ ਐਂ ਨਹੀਂ ਕਿ ਜਾ ਕੇ ਸਿੱਧਾ ਚਲੋ ਹੋਰ ਨਹੀਂ ਕੁਛ ਕਰਨ ਨੂੰ ਹੈਗਾ ਜਾਂ ਥੀਏਟਰ ਦੀ ਐਮਏ ਕਰ ਲਓ, ਇੱਕ ਜਿਹੜਾ ਦਿਲਚਸਪੀ ਵਾਲਾ ਵੀ ਕੋਈ ਮਸਲਾ ਨਹੀਂ ਵੀ ਠੀਕ ਹੈ, ਟਾਈਮ ਪਾਸ ਕਰਨ ਵਾਲਾ ਜਿਹੜਾ ਰੁਝਾਨ ਹੈ ਵੀ ਹੋਰ ਨਹੀਂ ਐਮਏ ਮਿਲਦੀ ਚਲੋ ਥੀਏਟਰ ਦੀ ਕਰ ਲਓ, ਤਾਂ ਇਹ ਖਤਮ ਹੋਏਗਾ, ਲੋਕ ਪ੍ਰੋਫੈਸ਼ਨਲਾਈਜ਼ ਹੋਣਗੇ, ਸੋਚਣਗੇ ਇਸ ਵਿਸ਼ੇ 'ਤੇ। ਜੇ ਸਕੂਲਾਂ ਦੀ ਗੱਲ ਕਰਦੇ ਹਾਂ ਵੀ ਸਕੂਲ 'ਚ ਵੀ ਸਬਜੈਕਟ ਹੋਣਾ ਚਾਹੀਦਾ, ਯੂਥ ਫੈਸਟੀਵਲ ਬਹੁਤ ਸਾਰਾ ਹੁੰਦਾ ਕਾਲਜਸ ਵਿੱਚ ਹਰ ਇੱਕ ਸਾਲ ਹੁੰਦਾ, ਬਟ ਉੱਥੇ ਤਾਂ ਇਹ ਸਬਜੈਕਟ ਲਾਜ਼ਮ ਹੋਣਾ ਚਾਹੀਦਾ ਕਿਉਂਕਿ ਕਾਲਜਸ ਦੇ ਪ੍ਰਿੰਸੀਪਲ ਸਟਾਫ ਹਰ ਸਾਲ ਕਿਸੇ ਨਾ ਕਿਸੇ ਡਾਇਰੈਕਟਰ ਨੂੰ ਬੁਲਾਉਂਦੇ ਨੇ ਯੂਥ ਫੈਸਟੀਵਲ ਦੀ ਪ੍ਰੈਪਰੇਸ਼ਨ ਕਰਨ ਵਾਸਤੇ, ਬਟ ਉੱਥੇ ਦਾ ਸਬਜੈਕਟ ਲਾਜ਼ਮੀ ਹੋਣਾ ਹੀ ਚਾਹੀਦਾ ਹੈ, ਤੁਹਾਡੇ ਇਸ ਬਾਰੇ ਕੀ ਵਿਚਾਰ? ਬਿਲਕੁਲ ਹੋਣਾ ਚਾਹੀਦਾ, ਉਹੀ ਗੱਲ ਜਿਵੇਂ ਆਪਾਂ ਕਰਕੇ ਹਟੇ ਹਾਂ ਕਿ ਉਹਦੇ ਲਈ ਕੀ ਹੈ ਜਿਹੜਾ ਥੀਏਟਰ ਆਰਟਿਸਟ ਆ ਉਹਦੇ ਲਈ ਰੁਜ਼ਗਾਰ ਦੇ ਸਾਧਨ ਖੁੱਲਣਗੇ ਹਨਾ, ਜਿਹੜਾ ਆਪਾਂ ਕਹਿੰਦੇ ਹਾਂ ਵੀ ਉਹਦੀ ਜਿਹੜੀ ਸਿਕਿਉਰਿਟੀ ਨਹੀਂ ਹੈਗੀ, ਉਹਦਾ ਜਿਹੜਾ ਫਿਊਚਰ ਸਿਕਿਉਰ ਨਹੀਂ ਹੈਗਾ, ਉਹ ਫਿਊਚਰ ਸਿਕਿਉਰ ਹੋਣ ਲੱਗੇਗਾ, ਜਦੋਂ ਸਾਹਮਣੇ ਵਾਲੇ ਨੂੰ ਆਪਣਾ ਫਿਊਚਰ ਕਿਤੇ ਸਿਕਿਉਰ ਹੁੰਦਾ ਦੇਖਦਾ ਤਾਂ ਫਿਰ ਉਹ ਜ਼ਿਆਦਾ ਤੋਂ ਜ਼ਿਆਦਾ ਉਸ ਚੀਜ਼ 'ਚ ਇਨਵੋਲਵ ਹੁੰਦਾ, ਤਾਂ ਫਿਰ ਮੈਨੂੰ ਲੱਗਦਾ ਕਿ ਲੋਕ ਹੋਰ ਜ਼ਿਆਦਾ ਜਿਹੜੇ ਨੇ ਥੀਏਟਰ ਨਾਲ ਜੁੜਨਗੇ ਅਤੇ ਥੀਏਟਰ ਬਾਰੇ ਜਾਣਕਾਰੀ ਪ੍ਰਾਪਤ ਕਰਨਗੇ ਅਤੇ ਸ਼ਾਇਦ ਕੰਟੀਨਿਊ ਵੀ ਕਰਨਗੇ। ਸਪੰਦੀਪ ਜੀ, ਜਿਵੇਂ ਕਿ ਗੱਲ ਕੀਤੀ ਬਹੁਤ ਸਾਰੇ ਸਕੂਲਾਂ 'ਚ ਮਿਊਜ਼ਿਕ ਡਾਂਸ ਸਬਜੈਕਟ ਆ ਰਿਹਾ, ਥੀਏਟਰ ਸਬਜੈਕਟ ਨਹੀਂ ਹੈ, ਪਰ ਪਿੱਛੇ ਸੀ ਬੀ ਐਸ ਈ ਬੋਰਡ ਵੱਲੋਂ ਕੁਛ ਸਾਲ ਪਹਿਲਾਂ ਇਹ ਸਬਜੈਕਟ ਸ਼ੁਰੂ ਕੀਤਾ ਗਿਆ ਸੀ ਐਜ਼ ਅ ਥਿਊਰੀ ਪ੍ਰੈਕਟੀਕਲ, ਬਟ ਕੀ ਕਾਰਨ ਰਹੇ ਹੋਣਗੇ ਕਿ ਉਹਨਾਂ ਨੇ ਇਸ ਸਬਜੈਕਟ ਨੂੰ ਬੰਦ ਕਰ ਦਿੱਤਾ? ਦੇਖੋ ਇਹਦੇ ਬਾਰੇ ਤਾਂ ਹੁਣ ਮੈਂ ਕੀ ਕਹਿ ਸਕਦੀ ਹਾਂ ਕਿ ਕਿਉਂ ਬੰਦ ਕੀਤਾ ਹਨਾ, ਪਰ ਇਹ ਹੋਇਆ ਜਿਹੜਾ ਇਹ ਮਾੜਾ ਹੋਇਆ, ਕਿਉਂਕਿ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਜਿਹੜੀ ਥੀਏਟਰ ਦੀ ਸਿੱਖਿਆ ਹੋਣੀ ਚਾਹੀਦੀ ਹੈ ਬਕਾਇਦਾ ਸਕੂਲ ਤੋਂ ਸ਼ੁਰੂ ਹੋਣੀ ਚਾਹੀਦੀ ਹੈ ਤਾਂ ਬੱਚੇ ਅਵੇਅਰ ਹੋਣਗੇ ਕਾਲਜ ਦੀ ਜਿਹੜੀ ਪੜ੍ਹਾਈ ਦੀ, ਅਤੇ ਇਹਦੇ ਨਾਲ ਬਹੁਤ ਸਾਰੇ ਜਿਹੜੇ ਟੀਚਰ ਸੀਗੇ ਉਹ ਬੇਰੁਜ਼ਗਾਰ ਹੋ ਗਏ ਇਸ ਸਬਜੈਕਟ ਦੇ ਬੰਦ ਹੋਣ ਨਾਲ, ਅਤੇ ਜਿਹੜੇ ਬੱਚੇ ਜੁੜੇ ਹੋਏ ਸੀਗੇ ਜਿਹੜੇ ਉਹਨਾਂ 'ਚ ਥੀਏਟਰ ਕਰਨਾ ਚਾਹੁੰਦੇ ਸੀ ਵਾਕਈ, ਤਾਂ ਉਹ ਉਹਨਾਂ ਨੂੰ ਹੁਣ ਕੋਈ ਰਾਸਤਾ ਨਹੀਂ ਲੱਭ ਰਿਹਾ ਹੈਗਾ, ਉਹ ਹੁਣ ਇਹਦੀ ਪੜ੍ਹਾਈ ਜਿਹੜੇ ਉਹ ਬਿਲਕੁਲ ਹੀ ਉਹ ਤੋਂ ਪਰੇ ਹੋ ਗਏ ਨੇਗੇ, ਅਤੇ ਜੇ ਮੈਨੂੰ ਐਂ ਨਹੀਂ ਲੱਗਦਾ ਕਿ ਜੇ ਇਹਦੀ ਪੜ੍ਹਾਈ ਹੋਏਗੀ ਤਾਂ ਜਿਹੜੇ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਟੀਚਰ ਅਪੁਆਇੰਟ ਹੋਣਗੇ, ਇਹਦੇ ਜਿਹੜੇ ਗਰਲਸ ਨੇਗੀਆਂ ਜਿਹਨਾਂ ਦਾ ਰੁਝਾਨ ਥੀਏਟਰ ਪ੍ਰਤੀ ਘੱਟ ਹੈ, ਕਿਉਂਕਿ ਉਹਨਾਂ ਨੂੰ ਐਂ ਲੱਗਦਾ ਵੀ ਸ਼ਾਇਦ ਇਹ ਸਟੇਜ ਸ਼ੋਜ਼ ਤੱਕ ਹੀ ਜਿਹੜਾ ਸੀਮਤ ਹੈਗਾ, ਤਾਂ ਉਹਨਾਂ ਲਈ ਜਿਹੜੇ ਰੁਜ਼ਗਾਰ ਦੇ ਸਾਧਨ ਖੁੱਲਣਗੇ ਉਹ ਐਜ਼ ਅ ਟੀਚਰ ਵੀ ਆਪਣੇ ਆਪ ਨੂੰ ਵੇਖ ਸਕਦੀਆਂ ਨੇ, ਇਹਦੇ 'ਚ ਆਪਣਾ ਕਰੀਅਰ ਜਿਹੜਾ ਚੂਜ਼ ਕਰ ਸਕਦੀਆਂ ਨੇਗੀਆਂ, ਤਾਂ ਇਹ ਸਬਜੈਕਟ ਸਗੋਂ ਬੰਦ ਨਹੀਂ ਸੀ ਹੋਣਾ ਚਾਹੀਦਾ, ਇਸ ਤਰ੍ਹਾਂ ਦਾ ਸਬਜੈਕਟ ਤਾਂ ਹੋਰ ਆਉਣਾ ਚਾਹੀਦਾ, ਜਿਵੇਂ ਆਪਸ਼ਨਲ ਚੱਲ ਰਿਹਾ ਸੀਗਾ ਤਾਂ ਮੈਨੂੰ ਲੱਗਦਾ ਇਹ ਲਾਜ਼ਮੀ ਜਿਹੜਾ ਵਿਸ਼ਾ ਬਣਨਾ ਚਾਹੀਦਾ ਸੀਗਾ। ਜਿਸ ਤਰ੍ਹਾਂ ਸੀ ਬੀ ਐਸ ਈ ਬੋਰਡ 'ਚ ਸਬਜੈਕਟ ਆਇਆ ਸੀ ਤੇ ਇਸ ਤਰ੍ਹਾਂ ਪੰਜਾਬ ਬੋਰਡ ਜਾਂ ਹੋਰ ਬੋਰਡ ਵਿੱਚ ਵੀ ਆਉਣਾ ਚਾਹੀਦਾ, ਆਉਣਾ ਚਾਹੀਦਾ ਤਾਂ ਕਿ ਆਉਣ ਵਾਲੇ ਟਾਈਮ ਵਿੱਚ ਕੁਝ ਯੂਥ ਹੈ ਉਹ ਆਪਣਾ ਥੀਏਟਰ ਜੋੜ ਸਕਣ, ਕੈਰੀਅਰ ਬਣਾ ਸਕਣ, ਐਜੂਕੇਸ਼ਨ ਫੀਲਡ ਵਿੱਚ ਜਾ ਸਕਣ। ਬਿਲਕੁਲ
ਸਪੰਦੀਪ ਜੀ ਜਿਵੇਂ ਕਿ ਤੁਸੀਂ ਗੱਲ ਕੀਤੀ ਆਪਣੇ ਵਿਚਾਰ ਵਿਊਸ ਸ਼ੇਅਰ ਕੀਤੇ ਥੀਏਟਰ ਪ੍ਰਤੀ ਕਿ ਕਿਸ ਤਰ੍ਹਾਂ ਸਕੂਲਸ ਕਾਲਜਸ ਵਿੱਚ ਕਿਸ ਸਬਜੈਕਟ ਹੋਣਾ ਚਾਹੀਦਾ ਤਾਂ ਕਿ ਆਉਣ ਵਾਲਾ ਯੂ ਜੋ ਥੀਏਟਰ ਆਰਟਿਸਟ ਹੈ ਜੋ ਸ਼ੌਕੀਆ ਜਾਂ ਆਪਣੇ ਇਸ ਨੂੰ ਪ੍ਰੋਫੈਸ਼ਨਲੀ ਅਪਣਾਉਣਾ ਚਾਹੁੰਦਾ ਹੈ ਤਾਂ ਕਿ ਉਸ ਨੂੰ ਅੱਗੇ ਰਸਤਾ ਮਿਲੇ ਤੋ ਸਪੰਦੀਪ ਜੀ ਤੁਹਾਡਾ ਵਰਲਡ ਏਸ਼ੀਆ ਟੀਵੀ ਦੇ ਸ਼ੋਅ ਰੰਗ ਮੰਚ ਔਰ ਫਿਲਮ ਚਾਪ ਦੇ ਬਹੁਤ ਬਹੁਤ ਧੰਨਵਾਦ ਜੀ ਸ਼ੁਕਰੀਆ ਮੇਰੇ ਵੱਲੋਂ ਵੀ ਵਰਲਡ ਏਸ਼ੀਆ ਟੀਵੀ ਦੀ ਸਮੁੱਚੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਤੁਸੀਂ ਇੱਕ ਚੰਗਾ ਉਪਰਾਲਾ ਕਰ ਰਹੇ ਹੋ ਥੀਏਟਰ ਨੂੰ ਪ੍ਰਮੋਟ ਕਰਨ ਲਈ ਕਿਉਂਕਿ ਇਸ ਵਿਸ਼ੇ ਤੇ ਤਾਂ ਆਮ ਤੌਰ ਤੇ ਕੋਈ ਗੱਲ ਵੀ ਨਹੀਂ ਕਰਨਾ ਚਾਹੁੰਦਾ ਹੈਗਾ ਤੇ ਤੁਸੀਂ ਬਕਾਇਦਾ ਸ਼ੋਅ ਤਿਆਰ ਕੀਤਾ ਰੰਗਮੰਚ ਤੇ ਫਿਲਮ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ ਜਿਸ ਤਰ੍ਹਾਂ ਰੰਗਕਰਮੀ ਸਪਨਦੀਪ ਨਾਲ ਗੱਲਬਾਤ ਕਰਕੇ ਪਤਾ ਲੱਗਿਆ ਕਿ ਥੀਏਟਰ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਪੇਸ਼ ਆਉਂਦੀਆਂ ਨੇ ਥੀਏਟਰ ਪ੍ਰੋਡਕਸ਼ਨ ਕਰਨ ਲਈ ਕਿਸ ਤਰ੍ਹਾਂ ਇਹ ਸਬਜੈਕਟ ਥੀਏਟਰ ਐਜੂਕੇਸ਼ਨ ਵਿੱਚ ਸਟਾਰਟ ਕੀਤਾ ਜਾ ਸਕਦਾ ਹੈ ਜਿਸ ਨਾਲ ਯੂਥ ਨੂੰ ਥੀਏਟਰ ਆਰਟਿਸਟ ਨੂੰ ਐਜੂਕੇਸ਼ਨ ਫੀਲਡ ਵਿੱਚ ਨੌਕਰੀ ਮਿਲ ਸਕਦੀ ਹੈ ਤਾਂ ਇਸ ਤਰ੍ਹਾਂ ਹੀ ਹੋਰ ਵਿਚਾਰਾਂ ਚਰਚਾ ਕਰਨ ਲਈ ਹੋਰ ਨਵੀਂ ਸ਼ਖਸੀਅਤ ਨਾਲ ਤੁਹਾਨੂੰ ਮਿਲਾਵਾਂਗੇ ਤਦ ਤੱਕ ਦੇਖਦੇ ਰਹੋ ਰੰਗਮੰਚ ਔਰ ਫਿਲਮ ਸ਼ੋਅ ਧੰਨਵਾਦ।